इस विच पढ़ तू, इस विच लिख ते इस विच कर तकरीरां। इस विच पढ़, इस विच लिख ते इस विच कर तकरीरां। माँ बोली दा पल्ला फड़दा बदल जासन तकदीरां। माँ बोली दा पल्ला फड़दा बन जासन तकदीरां। देश मेरे पंजाब ते अजलों हूणी काबज होई, सोहणियां डुबियां विच चना दे ते मोहरा खा लिया हीरां। साथों चढ़दी धरती खुशी, साथों चढ़दी धरती खुशी ते बोली भी अड होई। सिर साडे दी चुन्नी पाटी ते पग भी लीरां लीरां, सिर साडे दी चुन्नी पाटी पग भी लीरां लीरां। अपनी बोली अपनी धरती कुछ नहीं छड्डिया जांदा, कुदरत कदे भी माफ़ नहीं करदी आशक ए तकसीरां। कुदरत कदे भी माफ़ नहीं करदी आशक ए तकसीरां। आशक लाहौर साहब का यह कलाम लिखा हुआ, उन्हां दी कविता लिखी हुई है जिस मैं यह लाइना पढ़िया, और लाइना तो साफ जाहिर हुंदा भी ये कविता जदों 47 का दुखांत होया, वंड हुई है, उस समय लिखी गई होगी। साथों चढ़दी धरती खुशी ते नाल दी नाल बोली भी अड होई। सो इन्हां लाइना दे नाल मैं हाजिर हाँ जी जगतार सिंह जग्गी। सब तो पहला जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल नमस्कार अदाब सलाम हैलो हाय ते नाल दी नाल बहुत बहुत निघा स्वागत अज दे इस लाइव शो दे विच। लाइव शो दे विच करांगे जी गल्लां बातां थोड़ी देर तुहाडे नाल गल करके, तो उस तो बाद अज दे दिन साडे नाल डॉक्टर नवदीप शर्मा जिहड़े इंडिया तो नाल जुड़दे ने, आयुर्वेद दे माहर ने। किसी भी बीमारी का इलाज तुसीं उन्हां नूं सवाल करके 8 बजे तो बाद कॉल करके, तो कोई भी तुहाडे ज़हन दे विच हैगा सेहत नाल संबंधी सवाल तो उन्हां नूं कॉल करके उन्हां कोल जवाब आपां लै सकदे हां। लंबी गल करन वास्ते उन्हां नाल असीं फोन नंबर देईदा। डॉक्टर नवदीप शर्मा की खासियत यह है कि आम तौर पर आयुर्वेद की गल करिए, जड़ियाँ बूटियां की गल करिए, वैद या हकीम पुराने तजर्बे वाले बंदे जिहड़े उह ज़्यादातर करदे सीगे, पर इन्हां दे आयुर्वेद की गल करिए तो इन्हें बकायदा PhD च की हुई है। PhD करके इस लाइन च आए ने, बकायदा होस्पिटल ने इन्हां दे भारत दे विच जिथे जाके भी रोगी इलाज करा सकते हैं। चलो खैर असी उन्होंने ज जुड़ा जरूर, तो कॉल करके गल कर सकते हो, तो बाकी आम गलबात करने वास्ते जी कॉल है वह तुहानू हुण कर सकते हो। कोई भी दिल च गल हुंदी है वह आपां पहलां गल कर सकते हैं, जे सेहत नाल संबंधी गल करनी है तो फिर 8 बजे तो बाद एक सैगमेंट मैं करूँगा पहला कल्ला, तो बाकी फिर उन्होंने नाल आपां सैगमेंट करांगे। अज मैं खबरां लैके आया बड़ी देर बाद, आधार पूनावाला का बयान जिहड़ा आया वह मैं कल भी साझा किया। आधार पूनावाला जिहड़ा सीरम कंपनी का CEO है, यंग जिहा ही लगता हजे, इंग्लैंड बैठा वैसे अजकल तो परिवार समेत, तो उन्होंने कहा भी जिन्ने क मैनू पैसे आए से उन्ने क मैं पूरे कर देने, जिन्ने गवर्नमेंट ने पैसे दिते आ, तो गवर्नमेंट ने 26 करोड़ के पैसे दिते ने, 26 करोड़ तो कहिंदा मैं पूरे कर देने एक अद्धे महीने, तो बाकी जिहड़े 100 करोड़ होर है उन्हों का की करना वो हजे बाद च सरकार सोचूगी। पर कमाल की गल यह है कि 13 मुल्कों वालों भारत को धड़ाधड़ मदद जा रही है, धड़ाधड़ मदद जा रही है। कोई किन्ने करोड़ दान कर रहा, कोई किन्ने करोड़ की वैक्सीन दान कर रहा, कोई कुछ कर रहा, कुल मिला के कह सकते हैं भी भारत में सिस्टम की कमी है, वर्तन की कमी है, वो वर्तने किदा तो किमें कि लाहा लैना वो एक कमी जी हैगी, अदरवाइज किसी चीज़ की कोई कमी नहीं हैगी। कुछ खबर हैरान करने वाली जी अज मैं फिर लैके आया काफ़ी देर बाद कि वो तो साझिया कर लिए, काफ़ी देर होगी गल्लां कीतियां नहीं। जित दी खुशी एक वक्री खुशी हुंदी है, इस कोई शक नहीं, तो जित नूं हर बंदा आपो अपने हिसाब नाल सैलीब्रेट करता है। तो जिवें हुण ममता बैनर्जी जीती है, उन्हें अपने हिसाब नाल सैलीब्रेट कीती है, पर जे असी ये कहीए कि जित दी खुशी दे विच कोई अपना विआह ही कह दे, विआह हो रहा होवे चंगा भला, मंडप विच बैठण दी तैयारी होवे, तो उन्होंने पता लगे भी मैं जित गई हाँ किसी चीज़ तो, तो वह कहे भी भाई ठहर, दुल्हे नूं कहे तो मैं आई जरा भज के जित वाला सर्टिफिकेट फड़ लिया। वाकई हैरानी हुंदी है, अगला कहिंदा 10 मिनट किन्ने मिनट जिन्ना भी घंटा 2 घंटे लगते हैं विआह नूं, तो विआह करके चल जी। वह कहिंदी नहीं, वह विआह वाले अपने जोड़े दे विच ही गई तो सर्टिफिकेट लैके आई। खबर है यूपी दी है जी, यूपी दे विच पंचायती चोणां हो रही सी 3 चरणों के हूँ, तो रामपुर के मिल्क बदाम मिल्क कोई हैगा इलाका वो पिंड का सी, पिंड हैगा मुहम्मदपुर जदीद,
तो वार्ड नंबर 135 है। चलो वाला वाह वास्ता है नहीं ये, पर मैं जानकारी साझी करनी जरूरी साहब का। पिंड एक बीबी पूनम शर्मा, पूनम शर्मा BDC की इलैक्शन वास्ते खड़ी सी, BDC सरपंची थोड़ा जिहा मेरे ख्याल उपर हुंदा, जिवें BDO BDPO हुंदा, ब्रांच डिवेलपमेंट ऑफिसर इदां दा हुंदा, कुछ इदां दी कोई पोस्ट होएगी भी उहदे वास्ते वोटां पईआं सी। उह खड़ी सी ते उह विआह दे जयमाला वगैरह पाती सी ते मंडप दे विच बहिण लगे सी, जद नूं उहनूं सुनेहा आ गया वी भाई बीबा तूं जित गई ऐं, ते उह ज्यों भज्जी ते मुंडे विआले नूं कहिंदी वी काका हुण तूं इत्थे बैठ के, ते उह हल ना होवे इहदा वी हुण ਵੀ ਆ ਕੇ ਕਵੇ ਵੀ ਭਾਈ ਹੁਣ ਤਾਂ ਰਿਸ਼ਤਾ ਹੀ ਤੋੜ ਦੇਵੇ ਆ ਕੇ, ਵੀ ਮੈਂ ਤਾਂ ਹੁਣ BDC ਬਣ ਗਈ ਹਾਂ, ਹੁਣ ਮੈਂ ਤੇਰੇ ਨਾਲ ਥੋੜ੍ਹੀ ਵਿਆਹ ਕਰਾਊਂ ਕਿਸੇ ਹੋਰ ਵੱਡੇ ਬੰਦੇ ਨਾਲ ਕਰਾਊਂਗੀ। ਖੈਰ ਐਸੀ ਗੱਲ ਨਹੀਂ, ਉਹਨੇ ਆ ਕੇ ਵਿਆਹ ਕਰਾਇਆ, ਆ ਕੇ ਜਿਹੜੀਆਂ ਬਾਕੀ ਫੇਰੇ ਵਗੈਰਾ ਸੀਗੇ ਉਹ ਵਿਆਹ ਦੇ ਵਿੱਚ ਲਏ। ਇੱਦਾਂ ਵੀ ਹੋ ਜਾਂਦੀ ਹੈ ਕਈ ਵਾਰੀ, ਪਰ ਇੱਥੇ ਇੱਦਾਂ ਨਹੀਂ ਹੋਈ। ਬੜੀ ਹੈਰਾਨ ਕਰਨ ਵਾਲੀ ਖਬਰ ਸੀ। ਇੱਕ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦਾ ਤੁਹਾਡੇ ਨਾਲ ਕਈ ਵਾਰ ਸਾਂਝਾ ਕਰੀਦਾ, ਕੋਈ ਨਾ ਕੋਈ ਕਿੱਸਾ ਕੁਛ ਨਾ ਕੁਛ ਸਾਂਝਾ ਕਰੀਦਾ, ਅਤੇ ਅੱਜ ਵੀ ਜਿਹੜਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਇੱਕ ਪਿਛਲੇ ਦਿਨਾਂ ਦੇ ਵਿੱਚ ਵੱਖਰੀ ਤਰ੍ਹਾਂ ਦੀ ਚੀਜ਼ ਆਈ ਹੈ, ਅਤੇ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਉਹੀ ਹੁੰਦਾ ਜਿਹੜਾ ਵਰਲਡ ਰਿਕਾਰਡ ਹੋਵੇ, ਵੈਸੇ ਹੀ ਪਤਾ ਹੀ ਹੈ, ਜਿਹੜੀ ਸਭ ਤੋਂ ਵੱਡੀ ਚੀਜ਼ ਹੋਵੇ ਕੁਛ ਇੱਦਾਂ ਦਾ ਹੁੰਦਾ। ਹੁਣ ਜਿਹੜਾ ਜਿਹਨੂੰ ਮੌਕਾ ਮਿਲਿਆ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ, ਉਹ ਹੈ ਜੀ ਭਾਰਤ ਦੇਸ਼ ਦਾ ਰਾਜਾ ਫਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਅੰਬ। ਅੰਬ ਨੂੰ, ਅੰਬ ਇੱਕ ਬਹੁਤ ਵੱਡਾ ਕਿਸੇ ਨੇ ਪੈਦਾ ਕੀਤਾ ਅਤੇ ਉਹ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਦਰਜ ਹੋਇਆ। ਆ ਤੁਸੀਂ ਫੋਟੋ ਵੀ ਦੇਖ ਸਕਦੇ ਹੋ ਅੰਬ ਦੀ। ਅੰਬ ਦੀ ਫੋਟੋ ਦੀ ਖਾਸੀਅਤ ਇਹ, ਅੰਬ ਦੇ ਵਿੱਚ ਦੋਵੇਂ ਮੀਵਾਂ ਬੀਵੀ ਜਿਹੜੇ ਹੈਗੇ ਨੇ ਜਰਮਨ ਅਰਲੈਂਡੋ ਅਤੇ ਰਈਆ ਮਾਰੀਆ ਇਹਨਾਂ ਦੇ ਨਾਂ ਨੇ। ਇਹਨਾਂ ਨੇ ਇਹ ਅੰਬ ਆਪਦੇ ਖੇਤਾਂ ਦੇ ਵਿੱਚ ਜਿੱਥੇ ਵੀ ਬਾਗ ਸੀਗਾ ਅਤੇ ਉੱਥੇ ਆਇਆ, ਅਤੇ ਇਹਦਾ 4.4 ਕਿਲੋ ਅਤੇ 25 ਗ੍ਰਾਮ ਭਾਰ ਹੈ ਜੀ, ਇਹਦਾ 9 ਪਾਉਂਡ ਤੋਂ ਉੱਤੇ, 9 ਪਾਉਂਡ ਦੇ ਉੱਤੇ ਦਾ ਭਾਰ ਹੈ। ਮੁੱਕਦੀ ਗੱਲ ਹੈ ਵੀ ਇਹਨਾਂ ਨੂੰ ਪੁੱਛਿਆ ਜਦੋਂ ਕਿਸੇ ਨੇ ਵੀ ਤੁਹਾਨੂੰ ਕਿਵੇਂ ਦਿਮਾਗ 'ਚ ਆਇਆ ਵੀ ਇਹ ਅੰਬ ਜਿਹੜਾ ਵੱਡਾ ਹੋ ਰਿਹਾ, ਅਤੇ ਉਹ ਕਹਿੰਦੇ ਵੀ ਇਹ ਅਸੀਂ ਦੇਖੇ ਜਦੋਂ ਆਪਦੇ ਬਾਗ ਦੇ ਵਿੱਚ ਅੰਬ ਦੇਖੇ ਤਾਂ ਇੱਕ ਦਰਖਤ ਨੂੰ ਅੰਬ ਲੱਗਿਆ, ਬਾਕੀਆਂ ਨਾਲੋਂ ਥੋੜ੍ਹਾ ਜਿਹਾ ਐਕਸਟਰਾ ਆਰਡਨਰੀ ਜਿਹਾ ਲੱਗਿਆ। ਉਹ ਕਹਿੰਦੇ ਅਸੀਂ ਇਹਦੇ 'ਤੇ ਧਿਆਨ ਦੇਣਾ ਸ਼ੁਰੂ ਕਰਤਾ, ਅਤੇ ਇਹ ਜਦੋਂ ਸਭ ਤੋਂ ਵੱਡਾ ਹੋ ਗਿਆ ਅਤੇ ਇਹਨਾਂ ਦੀ ਕੁੜੀ ਨੇ, ਅਸੀਂ ਤਾਂ ਕਹਿੰਦੇ ਕੱਟ ਕੇ ਖਾਣ ਖੂਣ ਲੱਗੇ ਸੀ ਸਾਰਾ ਟੱਬਰ ਵੀ ਚੱਲ 5-4 ਦਿਨ ਲੰਘ ਜਾਣਗੇ ਸੌਖੇ, ਅਤੇ ਪਰ ਇਹਨਾਂ ਦੀ ਕੁੜੀ ਸੀਗੀ ਉਹ ਪੜ੍ਹੀ ਲਿਖੀ ਹੋਣੀ, ਪੜ੍ਹੀ ਲਿਖਤ ਖੈਰ ਇਹ ਵੀ ਹੋਣਗੇ ਬਾਹਰਲੇ ਮੁਲਕ, ਕਹਿੰਦੇ ਇੰਡੀਆ ਵਾਲਾ ਕੰਮ ਥੋੜ੍ਹੀ ਹੈ। ਖੈਰ ਕੁੜੀ ਨੇ ਕਿਹਾ ਵੀ ਤੁਸੀਂ ਇਹਨੂੰ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਆਪਾਂ ਕੋਸ਼ਿਸ਼ ਕਰੀਏ, ਅਤੇ ਉਹਨੇ ਜੋ ਦੇਖਿਆ ਤਾਂ ਆਖਿਆ ਤਾਂ ਕੋਈ ਇੱਦਾਂ ਦੀ ਚੀਜ਼ ਨਹੀਂ ਸੀਗੀ, ਤਾਂ ਉਹ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਇਹ ਅੰਬ ਦਾਖਲ ਹੋਇਆ। ਔਰ ਵਾਕਿਆ ਹੀ ਉਦੋਂ ਬਾਅਦ ਕਹਿੰਦੇ ਇਹਨਾਂ ਨੇ ਕੱਟ ਕੇ ਖਾਧਾ, ਦਾਖਲ ਹੋਣ ਤੋਂ ਬਾਅਦ ਵਾਹਵਾ 5-7 ਦਿਨ ਲੰਘ ਗਏ ਸੀ ਇਹਨਾਂ ਦੇ, ਬਾਕੀ ਤਾਂ ਮਿੱਠਾ ਵੀ ਕਹਿੰਦੇ ਵਾਹਵਾ ਸੀ ਅੰਬ ਇਹ, ਅਤੇ ਪਰ ਇਹ ਵੀ ਇੱਕ ਵੱਖਰੀ ਤਰ੍ਹਾਂ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਗਲੀ ਇੱਕ ਹੋਰ ਹੈਰਾਨ ਕਰਨ ਵਾਲੀ ਖਬਰ ਹੈ, ਹੈਰਾਨ ਤੋਂ ਭਾਵ ਆ ਵੀ ਇੱਦਾਂ ਉਮੀਦ ਨਹੀਂ ਹੁੰਦੀ। ਗੱਲ ਤਲਾਕ ਦੀ ਕਰਨ ਲੱਗਿਆ, ਇੱਕ ਵਾਰੀ ਮੈਂ ਇੰਗਲੈਂਡ ਦਾ ਸਭ ਤੋਂ ਮਹਿੰਗਾ ਤਲਾਕ ਤੁਹਾਡੇ ਨਾਲ ਸਾਂਝਾ ਕੀਤਾ ਸੀ, ਅਤੇ ਬੜੇ ਉਦੋਂ ਮੈਨੂੰ ਮੈਸੇਜ ਆਏ ਸੀ ਵੀ ਅੱਛਾ ਵਾਕਿਆ ਹੀ ਇੱਦਾਂ ਸੀਗੀ, ਮੈਂ ਕਿਹਾ ਜੀ ਸੱਚੀ ਇੱਦਾਂ ਸੀ, ਸੱਚੀਆਂ ਖਬਰਾਂ ਹੁੰਦੀਆਂ ਅੱਜ। ਤਲਾਕ ਬਹੁਤ ਦੇਖੇ ਸੁਣੇ ਹੋਣਗੇ, ਪਰ ਜਦੋਂ ਕਿਸੇ ਐਸੇ ਬੰਦੇ ਦਾ ਤਲਾਕ ਹੁੰਦਾ ਜਿਹਨੂੰ ਦੁਨੀਆ ਜਾਣਦੀ ਆ, ਅਤੇ ਕਾਰਨ ਵੀ ਕੋਈ ਨਾ ਹੋਵੇ, ਤਾਂ ਉਦੋਂ ਹੈਰਾਨੀ ਹੁੰਦੀ ਹੈ। ਪਿੱਛੇ ਜੇ ਇੱਕ ਤਲਾਕ ਹੋਇਆ ਅਮੈਰੀਕਾ ਦੇ ਵਿੱਚ, ਤਲਾਕ ਹੋਇਆ ਜੀ, 27 ਸਾਲ ਵਿਆਹ ਨੂੰ ਹੋ ਗਏ ਸੀ, 27 ਸਾਲ ਬਾਅਦ ਉਹਨਾਂ ਨੇ ਤਲਾਕ ਲਿਆ। ਇੱਕ ਇਹ ਵੀ ਰੁਝਾਨ ਹੈ, ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਆਪਾਂ ਇਹ ਵਿਸ਼ਾ ਰੱਖਣ ਦੀ ਵੀ ਵੱਡੀ ਜ਼ਿਆਦਾ ਦੇਰ ਵਿਆਹ ਹੋਣ ਤੋਂ ਬਾਅਦ ਤਲਾਕ ਹੋਣ ਦੇ ਕਾਰਨ ਜਿਹੜੇ ਹੈਗੇ ਕੀ ਨੇ। ਕਈ ਵਾਰੀ ਤਲਾਕ ਇਹ ਹੁੰਦਾ ਵੀ ਭਾਈ ਖਰਚਾ ਖੁਰਚਾ ਨਹੀਂ ਦਿੰਦਾ ਘਰ ਵਾਲਾ, ਮੈਂ ਤਲਾਕ ਲੈਣਾ। ਇਹ ਕੰਜਰੀਅਰ ਬੰਦੇ ਨੇ ਇਸ ਗੱਲੋਂ ਤਲਾਕ ਦੇ ਦਿੱਤਾ ਸੀ ਇੰਡੀਆ ਦੇ ਵਿੱਚ ਕਿ ਉਹਦੀ ਕਹਿੰਦੇ ਘਰ ਵਾਲੀ ਰੋਟੀ ਗੋਲ ਨਹੀਂ ਬਣਾਉਂਦੀ, ਕਹਿੰਦਾ ਗੁਣੀਆਂ ਲੈ ਕੇ ਚੈੱਕ ਕਰਦਾ ਸੀ ਵੀ ਟੇਢੀ ਹੈ ਵਿੰਗੀ ਟੇਢੀ, ਉਹਨੇ ਇਸ ਕਰਕੇ ਤਲਾਕ ਦੇ ਦਿੱਤਾ ਸੀ। ਪਰ ਅਮੈਰੀਕਾ ਦਾ ਇਹ ਤਲਾਕ ਇਸ ਕਰਕੇ ਚਰਚਾ ਦੇ ਵਿੱਚ ਆ ਵੀ ਇਹ ਤਲਾਕ ਮਾਈਕਰੋਸੋਫਟ ਦਾ ਜਿਹੜਾ ਹੈੱਡ ਹੈ, ਮਾਈਕਰੋਸੋਫਟ ਦਾ ਜਨਮਦਾਤਾ ਕਹਿ ਸਕਦੇ ਹਾਂ, ਭਗਵਾਨ ਕਹਿ ਸਕਦੇ ਹਾਂ, ਉਹਦਾ ਤਲਾਕ ਹੋਇਆ ਬਿਲ ਗੇਟਸ ਦਾ। ਬਿਲ ਗੇਟਸ ਦੇ ਆਪਣੀ ਬੋਟੀ ਕੋਲ ਤਲਾਕ ਲਿਆ ਜੀ, ਜੋੜੀ ਸੋਹਣੀ ਸੀ ਦੋਹਾਂ ਦੀ, ਵੈਸੇ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਖਿਆਲ ਕਿਸੇ ਖੁਸ਼ੀ ਵੇਲੇ ਮੌਕੇ ਦੀ ਹੋਣੀ ਹੈ। ਪਰ ਤਲਾਕ ਲੈਣਾ ਕੋਈ ਮਾੜੀ ਗੱਲ ਨਹੀਂ, 27 ਸਾਲ ਵਿਆਹ ਨੂੰ ਹੋ ਗਏ। ਉਦੋਂ ਬਾਅਦ ਤਲਾਕ ਦਾ ਕਾਰਨ ਇਹ ਹੈ ਜੀ, ਉਹ ਕਹਿੰਦੇ ਜੀ ਅਸੀਂ ਇਕੱਠੇ ਰਹਿ ਕੇ ਗਰੋ ਨਹੀਂ ਕਰ ਸਕਦੇ, 3 ਨਿਆਣੇ ਨੇ ਇਹਨਾਂ ਦੇ। ਆ ਟਵੀਟ ਕੀਤਾ ਜਿਹੜਾ ਤੁਸੀਂ ਦੇਖ ਸਕਦੇ ਹੋ, ਆਫਟਰ ਏ ਗ੍ਰੇਟ ਡੀਲ ਆਫ ਥਾਟ, ਮਤਲਬ ਕਹਿਣ ਦਾ ਵੀ ਉਦੋਂ ਬਾਅਦ 3 ਨਿਆਣੇ ਤੋਂ ਬਾਅਦ ਤਲਾਕ ਲਿਆ। ਚਲੋ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਵੱਡੀ ਗੱਲ ਇਹ ਹੈ ਕਾਰਨ ਕਹਿੰਦੇ ਜੀ ਅਸੀਂ ਇਕੱਠੇ ਰਹਿ ਕੇ
ग्रो नहीं कर सकते। हुण मैनू ये नहीं समझ आउंदी वी इदू बाद इन्हां ने की ग्रो करना, दुनिया के लगभग सब तो अमीर लोग ने, 146 बिलियन की इन्हां दी प्रॉपर्टी है। तो यह भी रिवाज हैगा भी प्रॉपर्टी प्रोपर्टी घरवाली भी चल जाती है, पर वो बाद की गल कोर्ट फैसला करती किन्नी जानी किन्नी नहीं जानी, अद्धी जानी, चलो अद्धी भी चल गई तो उन्होंने की फर्क है, उन्हें फिर महीने जी फिर पूरी कर लेनी है। पर यह हैरान करने वाला तलाक सीगा, ये तलाक हैरान करने वाला इस करके भी बनता है कि 27 साल हो गए एक दव्या, तो सैकंड एडी वड्डा जो बंदा हैगा, जो अपने ना कोई बड़ा लैंड देन नहीं, अमेरिका वर्गे मुल्क कोई बड़ी पुछगिछ नहीं हैगी, फिर भी जो बंदा सोचता भी साड़ी ट्यूनिंग नहीं मिलती, साड़ा ये नहीं मिलता वो नहीं मिलता, तो उदों हैरानी वाली गल बन जाती है। चलो जी अगली एक छोटी जी खबर साझी करके तो उस तो बाद फिर आप गल हूँ कर सकते हो, नहीं तो फिर डॉक्टर साहब ने गल वास्ते गल करा। एक होर जी इंडिया के शायद तुम सुनया होना, जो आप शिमले में जाने तो राह के टिम्बर ट्रेल आउंदा, एक ट्राली जाती पहाड़ा के बेच दी, इतने तो आम ही जाएँ ने अमेरिका के देखिए, न्यूयॉर्क के भी है पहाड़ों में जाए ट्रालियाँ पैसे लैके कमाने लैके जा, तो फस गई सी ट्राली उत्थे, तो उदो बड़ा रौला पिया, तो रस्ते जी फस गई सी, जिन्ने उत्थे बंदे से खास तौर पर नवे व्याह जाते, बाकी मेरे अर्गे तो हूँ कहूँ जाते इस उमरे, तो सह चढ़ लाते देख के पहाड़ों, तो वो फस गई सी बड़ी औखे ट्राली कढ़ी सी। तो यह इंग्लैंड के भी एक वाकया होया, रोलर कोस्टर जी राइड सी एक वो इतने फस गई उपर टॉप से 213 फुट के उपर जाके फस गई, तो बहुत औखी उन्होंने कढ़ी ये बंदे जिहड़े बच गए। पेप्सी मैक्स की यह सी एक छोटी जी वीडियो नाल देख लो, तो उस तो बाद आप ब्रेक वाले पास चलेंगे। यह है जी बड़ा उच्चा झूला जरा जी ट्रेन जी नहीं जाती तहानू, कदे तहानू चल गई कदे ठानू आ गई, वो ये राइड वो हैगी जी, बड़ी तेज़ भी हो जाती है। देखो देखो तुम देख सकते हो कि घूमण घेरिया ही होंगी, ती सिरे जो पहुँचती है तो मेरे ख्याल उत्ते जाके 213 फुट से फस गई। उदा 65 मीटर उच्ची है जी, 65 मीटर उच्ची है, 213 से जाके फस गई है, हिसाब ला लो कि उच्ची होगी। तो 12 मिलियन पाउंड कहिंदे उत्ते खर्चा आया सी, तह फसी हुई बेचारी टेढ़ी हुई है इहो जिहे, हुण देख के तो मुड़ के बंदा जांदा नहीं, आ बंदे खड़े ने, तो बाद दे विच बंदे कहिंदे हौली हौली उतर के रेलिंग दे उपरों थले आए आ। सो भाई इहो जी राइड दे उपर जाने हो तो थोड़ा ध्यान दे नाल जाया करो, किते उही गल ना होवे। तो बाकी चलो गल जिहड़ी आपां करदे आ, ब्रेक भी एक लैणी पैणी आ, ब्रेक तो बाद फिर डॉक्टर साहब साडे नाल जुड़नगे। तो डॉक्टर साहब मैं यही बेनती करदा तुहानू सारयां नू वी, कोई भी सवाल होवे तां अपने सेहत नाल पुछ लैणा चाहीदा, वी कोई पैसा नहीं कोई खर्चा नहीं हैगा। और वो रिपोर्ट भी वो दसते हैं भी जोड़े थोड़े जे सौखे होंगे ने, आम घर मिल जाए चीज़ा, इतने बहरले मुल्क की गल करिए चीज़ा इंडिया के नहीं मिलती जी इतने मिल जाए। सो तुम नंबर डायल कर लो जी, जब तक नंबर डायल करके तो आप गल करेंगे ब्रेक तो बाद डॉक्टर नवदीप शर्मा के नाल, तो बाकी मिलिंडा गेट्स तो बिल गेट्स ऑल द बेस्ट भाई, जिते भी रहो खुश रहो सारे जने, जिन्हें भी इदा की नौबत आँदी है वैसे कित आवे ना सारे खुश रहो, परमात्मा सबनों चढ़ती कला में रखे। ब्रेक लें, ब्रेक तो बाद फिर हाजिर होवे, तोड़िया कल लवेंगे नाल कराएं गल डॉक्टर नवदीप शर्मा नाल, देखते रहो जस पंजाबी। हाजिर है जी ब्रेक तो बाद एक बार फिर मैं जगतार सिंह जग्गी, तो नाल दी नाल गल जी वधिया गल अज दी है कि सेहत जे साडे को हैगी तां सारा कुछ ही हैगा। अक्सर गल करी दी है सेहत ठीक नहीं है तो चाहे करोड़ों डालर पिया होवे, करोड़ों खाण पीण वाली समान पे होवे तो कुछ नहीं जी करता हैगा। ईवन चंगा प्रोग्राम लग्या होवे कोई तां वी कोई कह दो किसी नूं वी आ देख ला साडे, सच्ची गल हैगी आ। एक लेडीज़ मेरे प्रोग्राम देखते होंदे सी अक्सर, तो वह बीमार हो गए ढिले हो गए, तो उन्होंने बेटे ने कहा भी आ जग्गी का प्रोग्राम आ गया देख ला, तो वह कहिंदी अग लगे प्रोग्राम मेरी सेहत नहीं ठीक तैनूं प्रोग्राम की पई है। सो जो इहो जिहा माहौल हुंदा तो कुछ भी चंगा नहीं लगता। सो सेहत नूं किवें ठीक रख सकते हैं, बीमार होण तों पहलां किवें ठीक रह सकते हैं, ये वास्ते डॉक्टर नवदीप शर्मा जी, जिवें मैं ब्रेक तो पहलां आख्या कि साडे नाल जुड़दे ने पंजाब तो, और बहुत घट डॉक्टर ऐसे ने वैद हकीम सानू आयुर्वेद के मिल जाएंगे, लेकिन इस बकायदा तलीमशुदा जिन्होंने एजुकेशन हासिल की है PhD की हुई है आयुर्वेद के, यहोजे डॉक्टर बहुत घट ने। इन्हें अपने हॉस्पिटल ने जिन्हें पेशेंट जाते हैं उत्थे भी इलाज करा सकते हैं, एक आम जड़े होंगे ने वो चीज़ नहीं हैगी, बिल्कुल खास चीज़ हैगी है। सो गल करते हैं डॉक्टर नवदीप शर्मा के नाल जी। डॉक्टर साहब सत श्री अकाल जी, स्वागत थोड़ा जस पंजाबी दे सारे व्यूअर्स ते टीम नू प्यार भरी सत श्री अकाल जी। होर सुनाओ किदां ठीक है जी सब, तुहानू देख के वैसे अद्धी किसे ठीक हो जांदी, माड़ा मोटा बंदा ढिल्ला भी होवे जिवें डॉक्टर नू देख के ना जी हौसला हो जांदा। बिल्कुल जी, मालक दी दया चल रही है, बाकी थोड़ा टफ टाइम है इंडिया च इस वेले, लेकिन मालक दी दया रहेगी जी, इह भी जल्दी बीत जाएगा, सारे एक दूजे की मदद भी कर रहे ने,
ਤੇ ਜ਼ਰੂਰ ਹੈ ਵੀ ਟਾਈਮ ਜਿਹੜਾ ਵਾ ਔਖਾ ਹੀ ਨਿਕਲ ਜਾਣਾ। ਹਾਂ ਬਿਲਕੁਲ ਜੀ ਬਿਲਕੁਲ, ਪਰਮਾਤਮਾ ਕਰੇ ਠੀਕ ਹੋ ਜਾਏਗਾ, ਘਟਣੇ ਸ਼ੁਰੂ ਹੋ ਗਏ ਨੇ, ਹੋਰ ਕੇਸ ਘਟ ਵੀ ਜਾਣਗੇ, ਹਟ ਵੀ ਜਾਣਗੇ ਹੌਲੀ ਹੌਲੀ। ਸਾਡੇ ਅਮਰੀਕਾ ਦੇ ਵਿੱਚ ਥੋੜ੍ਹਾ ਜਿਹਾ ਸੁਖਾਵਾਂ ਮਾਹੌਲ ਹੈਗਾ। ਅਤੇ ਡਾਕਟਰ ਸਾਹਿਬ, ਪਹਿਲਾਂ ਮੈਂ ਅੱਜ ਥੋੜ੍ਹੀ ਜਿਹੀ ਤੁਹਾਡੀ ਤਾਲੀਮ ਬਾਰੇ ਗੱਲ ਕਰਨੀ ਚਾਹੁੰਦਾ। ਅਸੀਂ ਹੋਰ ਵੀ ਸਾਡਾ ਬਹੁਤ ਸਾਰੇ ਵਾਹ ਵਾਸਤਾ ਪੈਂਦਾ ਡਾਕਟਰਾਂ ਦੇ ਨਾਲ, ਮਿਲਣ ਦਾ ਵੀ ਜਾਂ ਪ੍ਰੋਗਰਾਮ ਵਗੈਰਾ ਵੀ ਕਰਨ ਦਾ ਮੌਕਾ ਮਿਲਦਾ, ਅਤੇ ਅਕਸਰ ਉਹਨਾਂ ਦੀ ਜਦੋਂ ਅਸੀਂ ਇੰਟਰਵਿਊ ਦੇ ਵਿੱਚ ਪੁੱਛਦੇ ਹਾਂ, ਐਜੂਕੇਸ਼ਨ ਪੁੱਛਦੇ ਹਾਂ, ਅਤੇ ਉਹ ਤਜਰਬਾ ਹੀ ਦੱਸਦੇ ਨੇ ਵੀ ਮੇਰਾ ਇੰਨਾ ਤਜਰਬਾ, ਤਾਂ ਐਜੂਕੇਸ਼ਨ ਨਹੀਂ ਦੱਸਦੇ। ਇਹ ਕੀ ਫਰਕ ਹੈਗੇ ਆ ਐਜੂਕੇਸ਼ਨ ਬਕਾਇਦਾ ਆਯੁਰਵੇਦ ਦੇ ਵਿੱਚ ਪੜ੍ਹ ਲਿਖ ਕੇ ਗੱਲ ਕਰਨ ਦਾ ਜਾਂ ਵੈਸੇ ਗੱਲ ਕਰਨ ਦਾ ਜੀ? ਦੇਖੋ ਜੱਗੀ ਜੀ, ਡੈਫੀਨੇਟਲੀ ਐਕਸਪੀਰੀਅੰਸ ਆਪਣੇ ਆਪ 'ਚ ਇੱਕ ਬੜੀ ਵੱਡੀ ਚੀਜ਼ ਹੈ, ਲੇਕਿਨ ਉਹਦੇ ਨਾਲ ਨਾਲ ਜ਼ਰੂਰੀ ਹੈ ਕਿ ਆਪਾਂ ਟੈਕਨੀਕਲੀ ਪੜ੍ਹਾਈ ਕੀਤੀ ਹੋਏ ਉਸ ਪਰਮਾਤਮਾ ਦੀ ਦਇਆ ਦੇ ਨਾਲ। ਮੈਂ ਅਗਰ ਆਪਣੀ ਗੱਲ ਕਰਾਂ ਤਾਂ ਮੈਂ ਆਯੁਰਵੈਦਿਕ ਗ੍ਰੈਜੂਏਸ਼ਨ ਵੀ ਕੀਤੀ ਹੈ, ਉਸ ਤੋਂ ਬਾਅਦ MD ਕੀਤੀ ਹੈ ਜੀ, ਉਸ ਤੋਂ ਬਾਅਦ ਮੈਂ MSc ਕੀਤੀ ਹੈ ਅਤੇ ਫਿਰ PhD ਕੀਤੀ ਹੈ ਅੱਗੇ। ਮਤਲਬ ਅਗਰ ਮੈਂ ਟੋਟਲ ਈਅਰਸ ਆਫ ਸਟੱਡੀ ਗੱਲ ਕਰਾਂ ਜੀ, ਤਾਂ ਮੋਰ ਦੈਨ 13-12 ਸਾਲ ਮੈਂ ਸਟੱਡੀ ਕੀਤੀ ਹੈ, ਔਰ ਉਹਦੇ ਨਾਲ ਨਾਲ ਪ੍ਰੈਕਟਿਸ ਵੀ ਕੀਤੀ ਹੈ। ਪ੍ਰੈਕਟਿਸ ਕਰਦੇ ਮੈਨੂੰ ਤਕਰੀਬਨ ਹੁਣ ਜੱਗੀ ਜੀ 20 ਸਾਲ ਤੋਂ ਉੱਪਰ ਹੋ ਚੁੱਕੇ। ਵਾਹ ਜੀ, ਐਂ ਲੱਗਦਾ ਇੱਕ ਸਾਲ ਦੇ ਵਿੱਚ ਦੋ ਦੋ ਤਿੰਨ ਤਿੰਨ ਕਲਾਸਾਂ ਕੀਤੀਆਂ ਤੁਸੀਂ ਪੜ੍ਹਾਈ ਦੀਆਂ, ਉਮਰ ਦੇ ਹਿਸਾਬ ਨਾਲ ਇੱਦਾਂ ਲੱਗਦਾ। ਅਤੇ ਠੀਕ ਹੈ ਡਾਕਟਰ ਸਾਹਿਬ, ਕੱਲ੍ਹ ਇੱਕ ਸਾਨੂੰ ਫੋਨ ਆਇਆ ਸੀ, ਉਹ ਕਹਿੰਦੇ ਮੈਂ ਕਈ ਵਾਰੀ ਕਾਲ ਲਾਈ ਹੈ, ਲੱਗੀ ਨਹੀਂ, ਮੈਂ ਬ੍ਰੇਕ ਦੇ ਵਿੱਚ ਉਹਨਾਂ ਨੂੰ ਕਾਲ ਲਾਉਣ ਦੀ ਕੋਸ਼ਿਸ਼ ਕਰੂੰਗਾ। ਅਤੇ ਇੱਕ ਕਾਲ ਲੈ ਲਈਏ, ਫਿਰ ਆਪਾਂ ਵਿਸ਼ੇ ਵੱਲ ਜਾਣ ਤੋਂ ਪਹਿਲਾਂ, ਫਿਰ ਕਈ ਵਾਰੀ ਕਾਲਰ ਕੱਟ ਜਾਂਦੇ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣ ਰਹੋ ਜੀ ਜੀ, ਟੈਲੀਵਿਜ਼ਨ ਦੀ ਆਵਾਜ਼ ਘੱਟ ਕਰੋ ਜੀ। ਖੇੜਾ ਸਾਹਿਬ ਬੰਦ ਕਰਤੀ ਜੀ। ਹਾਂਜੀ, ਹੁਕਮ ਕਰੋ। ਹੁਕਮ ਮੈਂ ਤਾਂ ਇਹ ਦੱਸਣਾ ਬਾਹਰੋਂ, ਕਹਿੰਦੇ ਪੈਸੇ ਮੰਗ ਕੇ ਆਏ ਆ, ਬਹੁਤ ਖਰਚਣ ਦਾ ਇਹਨਾਂ ਨੂੰ ਪਤਾ ਬਹੁਤ ਆ। ਇਹ ਤਾਂ ਸਰੀਰਕ ਡਾਕਟਰ ਨਵਦੀਪ ਸ਼ਰਮਾ ਜੀ ਸਾਡੇ ਨਾਲ ਜੁੜਦੇ ਨੇ, ਕੋਈ ਵੀ ਪ੍ਰੋਬਲਮ ਤੁਹਾਨੂੰ ਸਰੀਰਕ ਤੌਰ ਤੇ ਹੈਗੀ ਆ ਤੇ ਉਹਦੀ ਗੱਲ ਕਰ ਸਕਦੇ ਮੈਂ 80 ਸਾਲ ਦਾ ਹੋ ਗਿਆ, ਮੇਰੇ ਪੈਰੇ ਸੁੱਜਦੇ, ਬਾਕੀ ਤਾਂ ਠੀਕ ਹੈ ਸਭ ਕੁਛ। ਠੀਕ ਹੈ ਜੀ, ਖੇੜਾ ਸਾਹਿਬ ਸੁਣੋ ਫੋਨ 'ਤੇ, ਇੱਕ ਕੱਲ੍ਹ ਵੀ ਨੰਬਰ ਆਇਆ ਸੀ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਹੁਣ ਫੋਨ ਲਾਉਣ ਦੀ। ਜੀ ਡਾਕਟਰ ਸਾਹਿਬ, ਕਾਫੀ ਪ੍ਰੋਬਲਮ ਆਉਂਦੀ ਹੈ ਜੀ, ਇੱਕ ਪੈਰ ਸੁੱਜਣ ਦੀ ਅਤੇ ਪੈਰ ਸੌਣ ਦੀ। ਪੈਰ ਸੌਂਦੇ ਨੇ ਜੀ ਨਿਊਰੋਪੈਥੀ ਕਰਕੇ, ਜਿਸ ਤਰ੍ਹਾਂ ਉਮਰ ਵੱਧਦੀ ਹੈ ਜਿਹੜੀਆਂ ਨਰਵਸ ਨੇ ਉਹ ਵੀਕ ਹੁੰਦੀਆਂ ਨੇ, ਅਤੇ ਪੈਰ ਸੁੱਜਦੇ ਨੇ ਜਿਹੜੀਆਂ ਸਾਡੀਆਂ ਵੇਨਸ ਨੇ ਨਾ, ਉਹਨਾਂ ਵੇਨਸ ਦੇ ਜਿਹੜੇ ਵਾਲਵਸ ਨੇ ਏਜ ਦੇ ਨਾਲ ਥੋੜ੍ਹੇ ਵੀਕ ਹੋ ਜਾਂਦੇ ਨੇ। ਅੱਗੇ ਹੁੰਦਾ ਕਿ ਸੀ, ਸਾਨੂੰ ਘਰਾਂ 'ਚ ਆਦਤ ਹੁੰਦੀ ਸੀ ਕਿ ਵੀ ਹਫ਼ਤੇ 'ਚ ਇੱਕ ਵਾਰੀ ਦੋ ਵਾਰੀ ਬਾਲਟੀ 'ਚ ਪਾਣੀ ਪਾਇਆ ਗਰਮ, ਵਿੱਚ ਸਰਸੋਂ ਦਾ ਤੇਲ ਪਾ ਲਈਦਾ ਸੀ ਅਤੇ ਪੈਰ ਡੋਈਦੇ ਸੀ। ਇਹ ਹਰ ਘਰ 'ਚ ਹਰ ਜਗ੍ਹਾ ਕਰਦਾ ਸੀ, ਇਸ ਤੋਂ ਬਾਅਦ ਪਿਆਰ ਨਾਲ ਪੈਰਾਂ ਨੂੰ ਸਾਫ਼ ਕੀਤਾ ਜਾਂਦਾ ਸੀ ਜੀ। ਉਹ ਜ਼ਰੂਰੀ ਸੀ ਉਹਨਾਂ ਵੇਨਸ ਦੀ ਨਰਿਸ਼ਮੈਂਟ ਵਾਸਤੇ, ਉਹਨਾਂ ਦੇ ਵਾਲਵਸ ਨੂੰ ਨੋਰਮਲ ਰੱਖਣ ਵਾਸਤੇ। ਅੱਜ ਉਹ ਨਹੀਂ ਕੀਤਾ ਜਾ ਰਿਹਾ, ਜਿਹਦੇ ਕਰਕੇ ਇਹ ਚੀਜ਼ ਹੁੰਦੀ ਹੈ। ਔਰ ਇਹਦੇ 'ਚ ਦਵਾਈਆਂ ਤੋਂ ਵੀ ਬੈਟਰ ਹੈ, ਪੈਰਾਂ ਨੂੰ ਗਰਮ ਪਾਣੀ 'ਚ ਸਰੋਂ ਦਾ ਤੇਲ ਤੇ ਕਾਲਾ ਲੂਣ ਪਾ ਕੇ ਹਫ਼ਤੇ 'ਚ ਘੱਟੋ ਘੱਟ 2-3 ਵਾਰੀ ਡੁੱਬ ਜੀ। ਡਾਕਟਰ ਸਾਹਿਬ, ਨਾਲ ਦੀ ਨਾਲ ਅਸੀਂ ਅੱਜ ਚੱਲਦੇ ਹਾਂ ਜੀ, ਕੋਈ ਨਾ ਕੋਈ ਟੋਪਿਕ ਅਸੀਂ ਰੱਖੀਦਾ ਕਿ ਉਸ ਟੋਪਿਕ 'ਤੇ ਅਸੀਂ ਗੱਲ ਦਰਸ਼ਕਾਂ ਨੂੰ ਸਲਾਹ ਦੇਈਦੀ ਹੈ, ਜਾਣਕਾਰੀ ਦੇਈਦੀ ਖਾਸ ਤੌਰ 'ਤੇ। ਅਤੇ ਅੱਜ ਅਸੀਂ ਅਗਰ ਗੱਲ ਕਰੀਏ ਜੀ, ਇੱਥੇ ਕਾਫੀ ਜ਼ਿਆਦਾ ਅਮਰੀਕਾ ਦੇ ਵਿੱਚ ਪ੍ਰੋਬਲਮ ਜਿਹੜੀ ਆ ਰਹੀ ਹੈ, ਹੈਪੇਟਾਈਟਿਸ ਕੀ ਹੈਗਾ ਜੀ ਅਤੇ ਕਿਵੇਂ ਪੈਦਾ ਹੁੰਦਾ? ਦੇਖੋ, ਹੈਪੇਟਾਈਟਿਸ ਨੂੰ ਆਮ ਭਾਸ਼ਾ 'ਚ ਜੱਗੀ ਜੀ ਕਾਲਾ ਪੀਲੀਆ ਕਹਿ ਦਿੱਤਾ ਜਾਂਦਾ। ਤੇ ਕਾਲਾ ਪੀਲੀਆ ਹੁੰਦਾ, ਇੱਕ ਨੋਰਮਲ ਪੀਲੀਆ ਹੁੰਦਾ, ਦੋ ਅਲੱਗ ਅਲੱਗ ਹੁੰਦੇ ਇਹ? ਬਿਲਕੁਲ ਜੀ, ਦੇਖੋ ਨੋਰਮਲ ਪੀਲੀਆ ਬੰਦੇ ਨੂੰ ਜੌਂਡਿਸ ਹੋਇਆ, ਉਹਨੇ ਥੋੜ੍ਹਾ ਉਗਲੀਆਂ ਚੀਜ਼ਾਂ ਖਾਧੀਆਂ, ਪਰਹੇਜ਼ ਕੀਤਾ, ਲਿਵਰ ਦੀ ਦਵਾਈਆਂ ਖਾਧੀਆਂ ਅਤੇ ਉਹ ਠੀਕ ਹੋ ਜਾਂਦਾ। ਕਾਲੇ ਪੀਲੀਏ ਦੇ ਅੰਦਰ ਬੋਡੀ 'ਚ ਵਾਇਰਸ ਚਲੇ ਜਾਂਦਾ। ਹੁਣ ਦੇਖੋ, ਇੱਕ ਕਰੋਨਾ ਵਾਇਰਸ, ਉਹਨੇ ਪੂਰੀ ਦੁਨੀਆ ਜਿਹੜੀ ਆਪਣੇ ਪਿੱਛੇ ਘੁਮਾਈ ਹੋਈ। ਵਾਇਰਸ ਇੰਨੀ ਖਤਰਨਾਕ ਚੀਜ਼ ਹੁੰਦੀ ਹੈ, ਕਹਿਣ 'ਚ ਤਾਂ ਸਭ ਤੋਂ ਛੋਟੀ ਚੀਜ਼ ਹੈ ਦੁਨੀਆ ਦੀ, ਲੇਕਿਨ ਤੰਗ ਬੜਾ ਕਰ। ਅਤੇ ਕਾਲੇ ਪੀਲੀਏ 'ਚ ਜਿਹੜਾ ਵੈ ਉਹ ਸਰੀਰ 'ਚ ਇੱਕ ਵਾਇਰਸ ਚਲੇ ਜਾਂਦਾ ਵੈ, ਆਮ ਤੌਰ 'ਤੇ ਹੈਪੇਟਾਈਟਿਸ ਬੀ ਦਾ ਵਾਇਰਸ ਜਾਂਦਾ ਵੈ, ਕਈ ਕੇਸਿਸ 'ਚ ਹੈਪੇਟਾਈਟਿਸ ਸੀ ਵੀ ਹੁੰਦਾ, ਬਟ ਸਭ ਤੋਂ ਕਾਮਨ ਹੈਪੇਟਾਈਟਿਸ ਬੀ ਹੈ। ਇਹ ਵਾਇਰਸ ਜਦੋਂ ਸਰੀਰ 'ਚ ਚਲੇ ਜਾਂਦਾ ਵੈ, ਉਸ ਤੋਂ ਬਾਅਦ 'ਚ ਹੌਲੀ ਹੌਲੀ ਕਰਕੇ ਸਰੀਰ 'ਚ ਡਿਵਾਈਡ ਕਰਦਾ ਵੈ, ਲੀਵਰ 'ਚ ਜਾਂਦਾ ਵੈ, ਔਰ ਇੱਕ ਸਟੇਜ 'ਤੇ ਜਾ ਕੇ ਲੀਵਰ ਨੂੰ ਪੂਰਾ ਖਤਮ ਕਰ ਦਿੰਦਾ। ਉਹ ਸਟੇਜ 'ਤੇ ਜਿਹੜਾ ਜੌਂਡਿਸ ਹੁੰਦਾ ਵੈ, ਉਹਨੂੰ ਠੀਕ ਕਰਨਾ ਬਹੁਤ ਔਖਾ ਹੋ ਜਾਂਦਾ ਵਾ, ਇਸੇ ਕਰਕੇ ਉਹਨੂੰ ਕਾਲਾ ਪੀਲੀਆ ਕਹਿ ਦਿੱਤਾ ਜਾਂਦਾ। ਜ਼ਿੰਦਗੀ ਲੋਕਾਂ ਦੀ ਜਿਹੜੀ ਹੈ, ਬੜੇ ਲੋਕ ਹਰ ਸਾਲ ਜ਼ਿੰਦਗੀ ਗਵਾ ਲੈਂਦੇ ਨੇ ਕਾਲੇ ਪੀਲੀਏ ਦੇ ਨਾਲ। ਜਿੰਨੇ ਲੋਕ HIV ਦੇ ਨਾਲ ਜਿਹੜੇ ਨੇ ਇਸ ਦੁਨੀਆਂ ਨੂੰ ਛੱਡ ਕੇ ਜਾਂਦੇ ਨੇ, ਉਸ ਤੋਂ ਵੱਧ ਕਾਲੇ ਪੀਲੀਏ ਨਾਲ ਛੱਡ ਕੇ ਜਾਂਦੇ ਨੇ। ਫਿਰ ਵੀ ਥੋੜ੍ਹਾ ਜਿਹਾ ਇਸ ਰੋਗ ਬਾਰੇ ਘੱਟ ਪਤਾ ਹੋਣ ਕਰਕੇ
ਲੁਕੀਆਂ ਨੂੰ ਸ਼ੁਰੂ 'ਚ ਸੀਰੀਅਸਲੀ ਨਹੀਂ ਲੈਂਦੇ ਔਰ ਇੱਕ ਐਸਾ ਰੋਗ ਜਿਹੜਾ ਆਯੁਰਵੇਦ 'ਚ ਪੂਰੀ ਤਰ੍ਹਾਂ ਠੀਕ ਹੋ ਸਕਦਾ ਵੈ ਉਹਨੂੰ ਜਿਹੜਾ ਵੈ ਉਹ ਆਪੇ ਹੀ ਵਿਗਾੜ ਲੈਂਦੇ ਨੇ ਔਰ ਬਾਅਦ 'ਚ ਜਿਹੜਾ ਵੈ ਉਹ ਠੀਕ ਨਹੀਂ ਹੁੰਦਾ। ਤੇ ਮਤਲਬ ਜੌਂਡਸ ਹੀ ਵਿਗੜ ਕੇ ਹੈਪੇਟਾਈਟਿਸ ਸੀ ਏ ਹੈਪੇਟਾਈਟਿਸ ਲੱਗ ਗਿਆ ਹੈਪੇਟਾਈਟਿਸ ਸੀ ਲੱਗ ਗਿਆ ਜੀ ਇਹ ਇਕੱਠਾ ਹੀ ਹੈ ਨਹੀਂ ਜੌਂਡਿਸ ਵਿਗੜ ਕੇ ਇਹ ਨਹੀਂ ਬਣਾਉਂਦਾ ਜੀ ਇਹ ਵਿਗੜ ਕੇ ਜੌਂਡਿਸ ਪੈਦਾ ਕਰਦਾ ਵੈ ਉਹਦਾ ਕਾਰਨ ਹੈ ਕਿ ਜਦੋਂ ਸਰੀਰ 'ਚ ਵਾਇਰਸ ਚਲੇ ਗਿਆ ਤੁਹਾਨੂੰ ਪਤਾ ਵੀ ਚੱਲ ਗਿਆ ਕਿ ਸਰੀਰ 'ਚ ਵਾਇਰਸ ਹੈ ਹੁਣ ਆਪਾਂ ਉਹਨੂੰ ਅਗਰ ਖਤਮ ਕਰਨ ਦੀ ਕੋਸ਼ਿਸ਼ ਹੀ ਨਾ ਕਰੀਏ ਤੇ ਇਹ ਸੋਚਦੇ ਨੇ ਚਲੋ ਕੋਈ ਗੱਲ ਨਹੀਂ ਪਿਆ ਵੈ ਇਹ ਕਿਹੜਾ ਹਾਲੀ ਕੁਛ ਕਹਿੰਦਾ ਪਿਆ ਵੈ ਜਦੋਂ ਉਹ ਹੌਲੀ ਹੌਲੀ ਕਰਕੇ ਕਈ ਸਾਲਾਂ 'ਚ ਡਿਵਾਈਡ ਕਰਦਾ ਰਹੇਗਾ ਉਹਨੂੰ ਕਹਿੰਦੇ ਵਾਇਰਲ ਕਾਪੀਜ਼ ਸਰੀਰ 'ਚ ਜਦੋਂ ਇਹਦੀਆਂ ਲੱਖਾਂ ਕਾਪੀਜ਼ ਬਣ ਜਾਂਦੀਆਂ ਨੇ ਫਿਰ ਹੈ ਇੱਕਦਮ ਜਿਹੜਾ ਸਾਡਾ ਲੀਵਰ ਹੈ ਉਹਦੇ ਸੈਲਸ ਦੇ ਅਟੈਕ ਔਰ ਡੈਮੇਜ ਕਰਕੇ ਉਹਨਾਂ ਨੂੰ ਡਿਸਟਰੋਏ ਕਰ ਦਿੰਦਾ ਬੰਦੇ ਨੂੰ ਜੌਂਡਿਸ ਲੀਵਰ ਸਿਰੋਸਿਸ ਔਰ ਕਈਆਂ ਨੂੰ ਲੀਵਰ ਕੈਂਸਰ ਅੱਗੇ ਜਿਹੜਾ ਵਾ ਉਹ ਹੈਪੇਟਾਈਟਿਸ ਵਾਇਰਸ। ਅੱਛਾ ਇੱਕ ਸਾਡੇ ਕੇਸ ਇੱਥੇ ਹੋਇਆ ਸੀਗਾ ਜੀ ਵੀ ਜਿਵੇਂ ਬੱਚੇ ਆਮ ਨਸ਼ਾ ਨੁਸ਼ਾ ਕਰਨ ਲੱਗ ਜਾਂਦੇ ਤੇ ਨਸ਼ਾ ਨੁਸ਼ਾ ਕਰਨ ਬਾਅਦ ਨਸ਼ਾ ਜੋ ਛੱਡਿਆ ਤੇ ਉਹਨੂੰ ਇਹ ਹੋ ਗਿਆ ਜੀ ਹੈਪੇਟਾਈਟਿਸ ਸੀ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ? ਦੇਖੋ ਆਮ ਤੌਰ ਤੇ ਜਿਹੜੇ ਲੋਕ ਨਸ਼ੇ ਕਰਦੇ ਨੇ ਕਿਉਂਕਿ ਨੀਡਲਸ ਇਸਤੇਮਾਲ ਕਰਦੇ ਨੇ ਇਨਫੈਕਟਿਡ ਤੇ ਨਸ਼ਾ ਕਰਨ ਲੋਕਾਂ 'ਚ ਅਕਸਰ ਹੈਪੇਟਾਈਟਿਸ ਬੀ ਹੈਪੇਟਾਈਟਿਸ ਸੀ ਵਗੈਰਾ ਤੇ ਈਵਨ HIV ਵੀ ਇਹਦੀ ਟਰਾਂਸਮਿਸ਼ਨ ਦੇ ਚਾਂਸਿਸ ਰਹਿੰਦੇ ਨੇ ਔਰ ਜਦੋਂ ਇੱਕ ਪਰਸਨ ਪਤਾ ਚੱਲ ਗਿਆ ਕਿ ਮੈਂ ਪੋਜ਼ਿਟਿਵ ਹੋ ਗਿਆ ਵਾਂ ਮੇਰੇ ਸਰੀਰ 'ਚ ਵਾਇਰਸ ਹੈ ਆਪਾਂ ਵੇਟ ਨਹੀਂ ਕਰਦੀ ਕਿ ਵੀ ਇਹ ਵਾਇਰਸ ਜਾ ਕੇ ਲੀਵਰ ਨੂੰ ਡੈਮੇਜ ਕਰੇਗਾ ਤੇ ਆਪਾਂ ਫਿਰ ਕੋਈ ਇਲਾਜ ਕਰਾਵਾਂ ਉਹਦਾ ਦੁੱਖ ਦੀ ਗੱਲ ਕੀ ਹੁੰਦੀ ਹੈ ਇਹਦਾ ਨਾਮ ਕਾਲਾ ਪੀਲੀਆ ਵੈ ਇਹੀ ਕਾਰਨ ਹੈ ਕਿ ਇਸ ਰੋਗ ਦਾ ਇਲਾਜ ਨਹੀਂ ਹੋ ਪਾਉਂਦਾ ਕਿਉਂਕਿ ਹੁੰਦਾ ਕੀ ਹੈ ਕਾਲਾ ਪੀਲੀਆ ਕਹਿ ਦਿੱਤਾ ਜਾਂਦਾ ਵੈ ਐਲੋਪੈਥੀ ਵਾਲੇ ਰਿਫਿਊਜ਼ ਕਰ ਦਿੰਦੇ ਨੇ ਇਲਾਜ ਆਯੁਰਵੇਦ ਅੰਦਰ ਜਦੋਂ ਇੱਕ ਪੇਸ਼ੈਂਟ ਆਉਂਦਾ ਵੈ ਕਾਲੇ ਪੀਲੀਏ ਦੇ ਇਲਾਜ ਵਾਸਤੇ ਉਹਨੂੰ ਹੁੰਦਾ ਕੀ ਹੈ ਕਿ ਜਿਹੜੇ ਨੋਰਮਲ ਆਪਾਂ ਪ੍ਰੋਗਰਾਮ ਦੇ ਸਟਾਰਟਿੰਗ 'ਚ ਗੱਲ ਕੀਤੀ ਕਿ ਬਹੁਤ ਸਾਰੇ ਐਸੇ ਡਾਕਟਰਸ ਨੇ ਆਯੁਰਵੇਦ 'ਚ ਜਿਹੜੇ ਡਿਗਰੀ ਹੋਲਡਰਸ ਨਹੀਂ ਹੈ ਉਹਨਾਂ ਨੂੰ ਲੱਗਦਾ ਜੀ ਕਾਲਾ ਪੀਲੀਆ ਵੈ ਇਹਦੇ 'ਚ ਪੀਲੀਏ ਦੀ ਦਵਾਈ ਦੇਣੀ ਹੈ ਸੇਮ ਦਵਾਈਆਂ ਜਿਹੜੀਆਂ ਇੱਕ ਪੀਲੀਏ ਦੇ ਮਰੀਜ਼ ਨੂੰ ਦਿੱਤੀਆਂ ਜਾਂਦੀਆਂ ਨੇ ਉਹ ਲੋਕ ਕਾਲੇ ਪੀਲੀਏ ਦੇ ਮਰੀਜ਼ ਨੂੰ ਵੀ ਸ਼ੁਰੂ ਕਰਦੇ ਜਦਕਿ ਲਿਵਰ ਟੋਨਿਕਸ ਦੀ ਲੋੜ ਨਹੀਂ ਹੈ ਇਸ ਰੋਗ ਦੇ ਅੰਦਰ ਅਗਰ ਇੱਕ ਵਿਅਕਤੀ ਦੇ ਸਰੀਰ 'ਚ ਵਾਇਰਸ ਚਲੇ ਗਿਆ ਵੈ ਜ਼ਰੂਰੀ ਹੈ ਉਸ ਵਾਇਰਸ ਨੂੰ ਖਤਮ ਕਰਨਾ ਇਸ ਤੋਂ ਪਹਿਲੇ ਕਿ ਉਹ ਲਿਵਰ ਨੂੰ ਡੈਮੇਜ ਕਰ ਸਕੇ ਜਦਕਿ ਦਿੱਤੀਆਂ ਜਾਂਦੀਆਂ ਨੇ ਲਿਵਰ ਟੋਨਿਕਸ ਇਹੀ ਕਾਰਨ ਹੈ ਵਾਇਰਸ ਨੂੰ ਕੁਛ ਕਿਹਾ ਨਹੀਂ ਵਾਇਰਸ ਮਲਟੀਪਲਾਈ ਕਰਦਾ ਜਾਂਦਾ ਵੈ ਔਰ ਵੱਧ ਕੇ ਇੱਕ ਦਿਨ ਲਿਵਰ ਨੂੰ ਪੂਰੀ ਤਰ੍ਹਾਂ ਖਰਾਬ ਕਰਦਾ ਇਹਦੇ ਲੱਛਣ ਕੀ ਨੇ ਡਾਕਟਰ ਸਾਹਿਬ ਜੇ ਅਸੀਂ ਗੱਲ ਕਰੀਏ ਪਤਾ ਕਿਵੇਂ ਲੱਗਦਾ ਵੀ ਕਾਲਾ ਪੀਲੀਆ ਹੋ ਸਕਦਾ ਜਾਂ ਹੋ ਰਿਹਾ ਇਹਦਾ ਕੀ ਕੀ ਸਿੰਪਟਮ ਹੁੰਦੇ ਆ? ਦੇਖੋ ਜੱਗੀ ਜੀ ਜਦੋਂ ਸਭ ਤੋਂ ਪਹਿਲੇ ਵਾਇਰਸ ਸਰੀਰ 'ਚ ਜਾਏਗਾ ਤੇ ਜਿਸ ਤਰ੍ਹਾਂ ਨੋਰਮਲ ਵਾਇਰਲ ਇਨਫੈਕਸ਼ਨ 'ਚ ਹਲਕਾ ਬੁਖਾਰ ਰਹਿਣਾ ਸਰੀਰ ਦਾ ਟੁੱਟਣਾ ਭੱਜਣਾ ਔਰ ਕਈ ਵਾਰੀ ਇਨੀਸ਼ੀਅਲੀ ਇਹ ਥੋੜ੍ਹਾ ਜਿਹਾ ਜੌਂਡਿਸ ਵੀ ਕਰ ਦਿੰਦਾ ਵਾ ਔਰ ਜੌਂਡਿਸ ਕਰਨ ਤੋਂ ਬਾਅਦ ਜੌਂਡਿਸ ਆਟੋਮੈਟਿਕਲੀ ਪਹਿਲੀ ਵਾਰੀ ਠੀਕ ਵੀ ਹੋ ਜਾਂਦਾ ਵਾ ਫਿਰ ਵਾਇਰਸ ਅੰਦਰ ਜਿਹੜਾ ਵਾ ਕਹਿੰਦਾ ਚਲੋ ਕੋਈ ਨਹੀਂ ਜੀ ਹੁਣ ਮੈਂ ਮਲਟੀਪਲਾਈ ਕਰਦਾ ਇਹੀ ਕਾਰਨ ਹੈ ਕਿ ਅਗਰ ਸਾਨੂੰ ਨੋਰਮਲ ਜੌਂਡਿਸ ਵੀ ਹੁੰਦਾ ਵੈ ਸਾਨੂੰ ਹੈਪੇਟਾਈਟਿਸ ਦੇ ਟੈਸਟ ਜ਼ਰੂਰ ਕਰਵਾਉਣੇ ਚਾਹੀਦੇ ਨੇ ਅਗਰ ਸਾਨੂੰ ਸਰੀਰ 'ਚ ਮਾੜਾ ਮਾੜਾ ਭੱਜ ਲੱਗ ਰਹੀ ਜਿਹੜੀ ਕਿ ਲਗਾਤਾਰ ਰਹਿ ਰਹੀ ਹੈ ਯੂਰਿਨ ਤਾਂ ਯੈਲੋ ਆ ਰਿਹਾ ਵੈ ਸਾਨੂੰ ਧੁੱਪ ਘੱਟ ਗਈ ਹੈ ਬੜੀ ਵਾਰੀ ਆਪਾਂ ਇਹਨੂੰ ਲਾਈਟਲੀ ਲੈ ਜਾਂਦੇ ਜਦੋਂ ਆਪਾਂ ਬਾਕੀ ਟੈਸਟ ਕਰਾਈਏ ਉਹਨਾਂ ਟੈਸਟਾਂ 'ਚ ਹੈਪੇਟਾਈਟਿਸ ਬੀ ਐਟਲੀਸਟ ਹੈਪੇਟਾਈਟਿਸ ਬੀ ਦਾ ਟੈਸਟ ਜਿਹੜਾ ਵੈ ਉਹ ਸਾਨੂੰ ਜ਼ਰੂਰ ਕਰਵਾਉਣਾ ਚਾਹੀਦਾ ਵੈ ਕਿਉਂਕਿ ਇੱਕ ਗੰਭੀਰ ਔਰ ਜਾਨਲੇਵਾ ਰੋਗ ਹੈ ਅਗਰ ਆਪਾਂ ਇਹਨੂੰ ਇਗਨੋਰ ਕਰ ਦਈਏ ਜੀ। ਤੇ ਅਸੀਂ ਜੇ ਗੱਲ ਕਰੀਏ ਭਾਰਤ ਨਾਲ ਕੰਪੇਅਰ ਕਰੀਏ ਇਧਰਲੇ ਮੁਲਕਾਂ ਦੇ ਇਸੀ ਬਿਮਾਰੀ ਨੂੰ ਤਾਂ ਕੋਈ ਫਰਕ ਹੈ ਉੱਥੇ ਮਤਲਬ ਹੋਣ ਦੇ ਕਾਰਨ ਕੋਈ ਹੋਰ ਨੇ ਜਾਂ ਹਰ ਜਗ੍ਹਾ ਕਿਸੇ ਵੀ ਮੁਲਕ 'ਚ ਹੈਗੇ ਨੇ ਸੇਮ ਕਾਰਨ ਹੈਗੇ ਨੇ ਕਾਲਾ ਪੀਲੀਆ ਹੋਣ ਦੇ? ਦੇਖੋ ਕਾਰਨ ਬੇਸਿਕਲੀ ਬਲੱਡ ਟਰਾਂਸਮਿਸ਼ਨ ਦੇ ਥਰੂ ਹੁੰਦਾ ਵੈ ਕਾਲਾ ਪੀਲੀਆ ਵੀ ਜਿਸ ਤਰ੍ਹਾਂ ਆਪਾਂ HIV ਦੇ 'ਚ ਕਹਿੰਦੇ ਹਾਂ ਕਿ ਪਰਸਨ ਟੂ ਪਰਸਨ ਟਰਾਂਸਮਿਸ਼ਨ ਅੱਜ ਮੰਨ ਲਓ ਇੱਕ ਮੇਲ ਜਿਹੜਾ ਵਾ ਉਹ ਹੈਪੇਟਾਈਟਿਸ ਬੀ ਪੋਜ਼ਿਟਿਵ ਹੈ ਤੇ ਜਿਹੜੀ ਉਹਦੀ ਵਾਈਫ ਹੈ ਉਹਦੇ ਵੀ ਪੂਰੇ ਚਾਂਸਿਸ ਨੇ ਕਿ ਉਹ ਵੀ ਪੋਜ਼ਿਟਿਵ ਹੋ ਜਾਏਗੀ ਔਰ ਅਗਰ ਇੱਕ ਮਦਰ ਪੋਜ਼ਿਟਿਵ ਹੈ ਜਿਹੜਾ ਬੱਚਾ ਹੋਏਗਾ ਅੱਗੇ ਉਹ ਬੱਚਾ ਵੀ ਜਿਹੜਾ ਵਾ ਉਹ ਪੋਜ਼ਿਟਿਵ ਜਿਹੜਾ ਹੋ ਸਕਦਾ ਔਰ ਇੱਕ ਬੰਦਾ ਅਗਰ ਦੂਸਰੇ ਨੂੰ ਬਲੱਡ ਡੋਨੇਟ ਕਰ ਦਿੰਦਾ ਅਗਰ ਉਹ ਪੋਜ਼ਿਟਿਵ ਹੈ ਪੋਜ਼ਿਟਿਵ ਦਾ ਬਲੱਡ ਡੋਨੇਟ ਵੈਸੇ ਤਾਂ ਚਲੋ ਅੱਜ ਕੱਲ੍ਹ ਦੀ ਡੇਟ 'ਚ ਬਲੱਡ ਚੈੱਕਅਪ ਹੁੰਦੇ ਨੇ ਪਹਿਲੇ ਬਲੱਡ ਡੋਨੇਟ ਕਰਨ ਤੋਂ ਪਹਿਲੇ ਔਰ ਮੈਜੋਰਿਟੀ ਲੋਕਾਂ ਨੂੰ ਪਤਾ ਵੀ ਉਦੋਂ ਹੀ ਚੱਲਦਾ ਸਾਡੇ ਕੋਲ ਮੈਜੋਰਿਟੀ ਲੋਕ ਕਾਲੇ ਪੀਲੀਏ ਵਾਲੇ ਉਦੋਂ ਹੀ ਆਉਂਦੇ ਨੇ ਜਿਹੜੇ ਉਹ ਕਹਿੰਦੇ ਨੇ ਕਿ ਆਪਾਂ ਬਲੱਡ ਡੋਨੇਟ ਕਰਨ ਗਏ ਜਦੋਂ ਆਪਾਂ ਬਲੱਡ ਡੋਨੇਟ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਆਪਾਂ ਹੈਪੇਟਾਈਟਿਸ ਬੀ ਪੋਜ਼ਿਟਿਵ ਤੇ ਇਹ ਬਲੱਡ ਟਰਾਂਸਮਿਸ਼ਨ ਦੇ ਜ਼ਿਆਦਾ ਹੈ ਜੀ ਔਰ ਚਾਹੇ ਇੰਡੀਆ ਹੈ ਚਾਹੇ US ਯੂਰਪੀਅਨ ਕੰਟਰੀਜ਼ ਨੇ ਔਰ ਚਾਹੇ ਅਫਰੀਕਾ ਹੈ ਕਾਰਨ ਇਹੀ ਹੈ ਫੈਲਣ ਦਾ ਮੇਜਰ। ਹਾਂ ਅਫਰੀਕਨ ਕੰਟਰੀਜ਼ 'ਚ ਬਹੁਤ ਜ਼ਿਆਦਾ ਹੈ USA 'ਚ ਇੰਡੀਆ 'ਚ ਵੀ ਹੈ ਕਾਫ਼ੀ
अफ्रीकन कंट्रीज ਦੇ ਨਾਲੋਂ ਜਿਹੜਾ ਥੋੜਾ ਘੱਟ ਜੀ। ਤੇ ਜਿਵੇਂ ਅਸੀਂ ਹਮੇਸ਼ਾ ਗੱਲ ਕਰੀ ਦੀ ਹੈ ਬਿਮਾਰ ਹੋਣ ਤੋਂ ਪਹਿਲਾਂ ਠੀਕ ਕਿਵੇਂ ਰਹੀਏ, ਇਸ ਮਾਮਲੇ 'ਚ ਤੁਸੀਂ ਕੀ ਕਹਿ ਸਕਦੇ ਹੋ ਕਿ ਉਸ ਤੱਕ ਨੌਬਤ ਹੀ ਨਾ ਆਵੇ, ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ? ਬਿਲਕੁਲ ਤੁਸੀਂ ਠੀਕ ਕਿਹਾ ਜੱਗੀ ਜੀ, ਹੈਪੇਟਾਈਟਿਸ ਬੀ ਤੋਂ ਵੀ ਬਚਣਾ ਬਹੁਤ ਜ਼ਰੂਰੀ ਹੈ। ਜਿਹੜੀਆਂ ਗਾਈਡਲਾਈਨਸ ਅਕਸਰ ਆਪਾਂ ਐਚਆਈਵੀ ਵਾਸਤੇ ਸੁਣਦੇ ਹਾਂ ਇਹ ਬੀ ਅਲੱਗ ਹੈ ਡਾਕਟਰ ਸਾਹਿਬ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ, ਵਿੱਚੋਂ ਬੀ ਅਲੱਗ ਹੈ, ਇਹ ਵੀ ਹੈ, ਇਹ ਤਾਂ ਨਹੀਂ ਹੈ, ਤੇ ਇਹ ਤਾਂ ਨਹੀਂ ਹੈ, ਇਹ ਵੀ ਹੁੰਦਾ ਵਿੱਚ ਹੈਪੇਟਾਈਟਿਸ ਏ ਵੀ ਤਿੰਨਾਂ ਦਾ ਥੋੜਾ, ਕਿਉਂਕਿ ਮੈਨੂੰ ਨਹੀਂ ਇਹਦੀ ਜਾਣਕਾਰੀ, ਕਦੇ ਵਾਹ ਵਾਸਤਾ ਪਿਆਰ ਹੀ ਕਿਸੇ ਜਾਣ ਪਛਾਣ ਵਾਲੇ ਦਾ ਵੀ, ਤੇ ਜ਼ਰੂਰ ਇਹ ਵੀ ਜਾਣਕਾਰੀ ਦਿਓ ਏ ਬੀ ਤੇ ਸੀ 'ਚ ਕੀ ਫਰਕ। ਦੇਖੋ ਬੇਸਿਕਲੀ ਹੈਪੇਟਾਈਟਿਸ ਏ ਹੈ, ਹੈਪੇਟਾਈਟਿਸ ਬੀ ਹੈ, ਹੈਪੇਟਾਈਟਿਸ ਸੀ ਹੈ, ਹੈਪੇਟਾਈਟਿਸ ਡੀ ਵੀ ਹੈ, ਹੈਪੇਟਾਈਟਿਸ ਈ ਵੀ ਹੈ, ਬੜੇ ਨੇ। ਅੱਛਾ ਜੀ, ਲੇਕਿਨ ਸਭ ਤੋਂ ਕਾਮਨ ਜੀ ਔਰ ਸਭ ਤੋਂ ਖਤਰਨਾਕ ਵੀ ਜਿਹੜਾ ਵਾ ਉਹ ਹੈਪੇਟਾਈਟਿਸ ਬੀ ਹੈ। ਅੱਛਾ ਜੀ, ਅਸੇ ਕਰਕੇ ਜਿੰਨੀ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਹੈਪੇਟਾਈਟਿਸ ਬੀ ਦੀ ਕਰਦੇ ਹਾਂ, ਸੈਕਿੰਡ ਨੰਬਰ ਤੇ ਜਿਹੜਾ ਕਾਮਨ ਹੈ ਉਹ ਹੈਪੇਟਾਈਟਿਸ ਸੀ ਹੈ। ਠੀਕ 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 ਠੀਕ, ਲੇਕਿਨ ਸਭ ਤੋਂ ਕਾਮਨ ਬੀ ਹੈ ਜੀ। ਤੇ ਆਪਾਂ ਕਾਲ ਲੈ ਲੈਂਦੇ ਜੀ ਇੱਕ ਨਾਲ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੱਗੀ ਸਾਹਿਬ, ਮੈਂ ਗਿਆਨ ਸਿੰਘ ਬੋਲਦਾ ਟੇਸੀ ਤੋਂ ਜੀ। ਸਤਿ ਗਿਆਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ? ਹਾਂਜੀ, ਮੈਂ ਡਾਕਟਰ ਸਾਹਿਬ ਨੂੰ, ਮੇਰਾ ਇੱਕੋ ਹੀ ਕੁਐਸਚਨ ਆ, ਜੋ ਇਸ ਵੇਲੇ ਦੁਨੀਆ 'ਚ ਬੜੀ ਵੱਡੀ ਹਨੇਰੀ ਚੱਲ ਰਹੀ ਆ, ਬੜਾ ਨੁਕਸਾਨ ਕਰ ਰਹੀ ਆ, ਆਯੁਰਵੈਦਿਕ ਦਾ ਇਹਦੇ ਵਿੱਚ ਕੀ ਹੈਲਪ ਆ? ਕੀ ਬਾਤ ਹੈ ਜੀ, ਕੀ ਬਾਤ ਹੈ, ਬਹੁਤ ਵੱਡਾ ਕੁਐਸਚਨ ਜੀ ਡਾਕਟਰ ਸਾਹਿਬ ਜੀ, ਤੁਸੀਂ ਕਹਿਣਾ ਚਾਹੁੰਦੇ ਜੀ ਹੋਰ ਕੁਛ? ਗਿਆਨ ਸਿੰਘ ਜੀ, ਨਹੀਂ ਜੀ, ਬਸ ਇੱਕ ਸਿੰਪਲ ਕੁਐਸਚਨ ਆ ਜੀ ਕਿ ਦੇਖੋ ਆਪਣੇ ਕੰਟਰੀ ਦੇ ਵਿੱਚ, ਆਪਣੀ ਸੋਸਾਇਟੀ ਦੇ ਵਿੱਚ ਆਯੁਰਵੈਦਿਕ, ਚਾਹੇ ਡਾਕਟਰ ਸਾਹਿਬ ਜਾਣਦੇ ਹੋਣ, ਮੇਰਾ ਪਿੰਡ ਦਿਆਲਪੁਰ ਆ ਤੇ ਜੀ ਬੜੇ ਵੱਡੇ ਉੱਥੇ ਹੋਏ ਆ ਹਕੀਮ। ਅੱਛਾ ਜੀ, ਤੇ ਚਾਹੇ ਤੇ ਜਾਣਦੇ ਹੋਣਗੇ ਹਕੀਮ ਸਾਹਿਬ ਨੂੰ, ਤੇ ਬਹੁਤ ਉਹਨਾਂ ਨਾਂ ਹੁੰਦਾ ਸੀਗਾ, ਤਾਂ ਅੱਜ ਵੀ ਹੈਗੇ ਕੈਨੇਡਾ ਚ ਉਹ ਸਾਡੇ ਉਹ ਵੱਡੇ ਬਾਬੂ ਜੀ ਆ, ਬੜੀ ਰਿਸਪੈਕਟ ਆ ਸਾਡੇ ਦਿਲ ਚ ਜੀ। ਪਰ ਦੇਖੋ ਇਸ ਵੇਲੇ ਉਹ ਬੜੇ ਪੜ੍ਹੇ ਲਿਖੇ, ਬੜੇ ਉਹ ਜ਼ਿਆਦੇ, ਮੈਂ ਇਹ ਕਹਿ ਸਕਦਾ ਕਿ ਪਰ ਇੱਕ ਸੋਸਾਇਟੀ ਨੂੰ, ਇੱਕ ਕੰਟਰੀ ਨੂੰ, ਇੱਕ ਆਪਣੇ ਲੋਕਾਂ ਨੂੰ ਇਹਨਾਂ ਦਾ ਇਹਦੇ ਬਾਰੇ ਕੀ ਸੁਣਿਆ ਜੀ? ਬਿਲਕੁਲ, ਬਹੁਤ ਮਿਹਰਬਾਨੀ ਜੀ ਤੁਹਾਡੀ ਜੀ ਡਾਕਟਰ ਸਾਹਿਬ। ਬਿਲਕੁਲ, ਤੁਸੀਂ ਬਹੁਤ ਇੱਕ ਢੁਕਵੀਂ ਚੀਜ਼ ਪੁੱਛੀ ਹੈ ਜੀ ਅੱਜ ਦੇ ਯੁੱਗ 'ਚ, ਔਰ ਮੈਂ ਦੱਸਣਾ ਚਾਹਾਂਗਾ ਜੀ ਕਿ ਆਯੁਰਵੇਦ ਦੇ ਵਿੱਚ ਸਦੀਆਂ ਪਹਿਲੇ ਇਹ ਕਹਿਤਾ ਗਿਆ ਸੀ ਕਿ ਜਦੋਂ ਕਦੀ ਵੀ ਵਾਇਰਲ ਇਨਫੈਕਸ਼ਨ ਹੋਣ ਤੇ ਜਿਹੜੀਆਂ ਆਯੁਰਵੇਦ ਦੀਆਂ ਰਸ ਔਸ਼ਧੀਆਂ ਨੇ, ਆਯੁਰਵੇਦ 'ਚ ਨਾ ਦੋ ਤਰ੍ਹਾਂ ਦੀਆਂ ਮੈਡੀਸਿਨਸ ਆਉਂਦੀਆਂ ਨੇ, ਇੱਕ ਕਾਸ਼ਟ ਔਸ਼ਧੀਆਂ ਜਿਹਨਾਂ ਨੂੰ ਆਪਾਂ ਹਰਬਸ ਕਹਿੰਦੇ ਹਾਂ, ਇੱਕ ਰਸ ਔਸ਼ਧੀਆਂ ਜਿਹਨਾਂ ਨੂੰ ਆਪਾਂ ਮੈਟੈਲਿਕ ਤੇ ਔਰਗੈਨੋਮੈਟੈਲਿਕ ਕੰਪਾਊਂਡਸ ਕਹਿੰਦੇ ਹਾਂ। ਹੁਣ ਹੁੰਦਾ ਕੀ ਹੈ ਕਿ ਜਿਹੜੀਆਂ ਹਰਬਸ ਨੇ ਉਹ ਸਸਤੀਆਂ ਵੀ ਨੇ, ਔਰ ਪੂਰੀ ਦੁਨੀਆਂ 'ਚ ਹਰਬਸ ਨੂੰ ਮਾਨਤਾ ਮਿਲੀ ਹੋਈ ਹੈ ਕਿ ਤੁਸੀਂ ਹਰਬਸ 'ਤੇ ਵੀ ਭੇਜ ਸਕਦੇ ਹੋ। ਈਵਨ USA 'ਚ ਜਦੋਂ ਆਪਾਂ ਮੈਡੀਸਿਨਸ ਭੇਜਦੇ ਹਾਂ ਆਪਾਂ ਹਰਬਸ ਭੇਜਦੇ ਹਾਂ, ਹਰਬਸ, ਕਿਉਂਕਿ FDA ਵੀ ਜਿਹੜੀ ਹੈ ਉਹ ਪ੍ਰੋਪਰ ਉਹਦੇ ਹਿਸਾਬ ਨਾਲ ਬਿਲੋ ਤੇ ਅਪਰੂਵ ਕਰ ਦਿੰਦੀ, ਔਰ ਆਪਾਂ ਪੂਰੇ US ਦੇ ਲਾਜ਼ ਦੇ ਹਿਸਾਬ ਨਾਲ ਚੱਲਦੇ ਹਾਂ। ਬਟ ਜਿਹੜੀ ਵਾਇਰਲ ਇਨਫੈਕਸ਼ਨ ਹੁਣ ਇੰਡੀਆ 'ਚ ਜਦੋਂ ਆਪਾਂ ਉਹਨਾਂ ਦਾ ਟ੍ਰੀਟਮੈਂਟ ਦੇ ਰਹੇ ਹਾਂ ਆਪਣੇ ਪੇਸ਼ੈਂਟਸ ਨੂੰ, ਤੇ ਵਾਇਰਲ ਇਨਫੈਕਸ਼ਨ ਯੂਜ਼ ਕਰਨ ਵਾਸਤੇ ਜਿਹੜਾ ਵੈ ਉਹ ਰਸ ਔਸ਼ਧੀਆਂ, ਔਰਗੈਨੋਮੈਟੈਲਿਕ ਕੰਪਾਊਂਡਸ। ਮੈਂ ਚੈਨਲ ਦੇ ਮਾਧਿਅਮ ਤੋਂ ਵੀ ਜਿਹੜੇ ਤੁਹਾਡੇ ਤੁਹਾਡੇ ਵਿਊਅਰਸ ਨੇ ਜਿਨ੍ਹਾਂ ਦਾ ਇੰਡੀਆ 'ਚ ਕੋਈ ਵੀ, ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਕੋਈ ਵੀ ਪਰਸਨ ਅਗਰ ਉਹਨੂੰ ਪਤਾ ਚੱਲਦਾ ਹੈ ਕਿ ਮੈਂ ਪੋਜ਼ਿਟਿਵ ਹੋ ਗਿਆ ਵਾਂ, ਸਵਰਨ ਵਸੰਤ ਮਾਲਤੀ ਰਸ ਇੱਕ ਗੋਲਡ ਪ੍ਰਿਪਰੇਸ਼ਨ ਹੈ, ਕਈ ਕੰਪਨੀਆਂ ਬਣਾਉਂਦੀਆਂ, ਕੋਈ ਜ਼ਰੂਰੀ ਨਹੀਂ ਕਿ ਸਾਡੀ ਕੰਪਨੀ ਦੀ, ਕਿਸੇ ਵੀ ਕੰਪਨੀ ਦੀ ਹੋਏ, ਡੇ 1 ਤੋਂ ਸ਼ੁਰੂ ਕਰਨ ਦੀ ਗੋਲੀ ਸਵੇਰੇ ਇੱਕ ਸ਼ਾਮੀ, ਸਵਾਸ ਕਾ ਚਿੰਤਾਮਨੀ ਰਸ ਇੱਕ ਗੋਲੀ ਸਵੇਰੇ ਇੱਕ ਗੋਲੀ ਸ਼ਾਮੀ, ਇਹ ਵੀ ਡੇ 1 ਤੋਂ ਸ਼ੁਰੂ ਕਰਨੀ ਹੈ। ਇਹ ਦੋ ਮੈਟੈਲਿਕ ਪ੍ਰਿਪਰੇਸ਼ਨਸ ਨੇ ਜਿਹੜੀਆਂ ਅਗਰ ਲਿੱਤੀਆਂ ਜਾਣ ਤੇ ਬਹੁਤ ਐਕਸਟਰਾਆਰਡੀਨਰੀ ਜਿਹੜਾ ਵਾ ਫਾਇਦਾ ਕਰਦੀਆਂ ਨੇ ਅਗਰ ਵਿਅਕਤੀ ਵਾਇਰਲ ਕੋਰੋਨਾ ਵਾਇਰਸ ਪੋਜ਼ਿਟਿਵ ਜੀ। ਡਾਕਟਰ ਸਾਹਿਬ ਇੱਕ ਕਾਲ ਲੈਣੇ ਆ, ਇਹ ਦਿਲਬਾਗ ਸਿੰਘ ਜੀ ਨੇ ਕੱਲ ਮੈਨੂੰ ਉਹਨਾਂ ਦਾ ਸੈੱਲ ਤੇ ਫੋਨ ਆਇਆ ਸੀ, ਅੱਜ ਇਧਰ ਆਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦਿਲਬਾਗ ਸਿੰਘ ਜੀ ਬੋਲ ਰਹੇ? ਇੱਕ ਦਿਨ ਮੈਂ ਤੁਹਾਡਾ ਪ੍ਰੋਗਰਾਮ ਦੇਖਦਾ ਸੀ ਤਾਂ ਤੁਸੀਂ ਤਿਲਾਂ ਦਾ ਤੇਲ ਦੱਸਿਆ ਸੀਗਾ, 15-20 ਦਿਨ ਹੋ ਗਏ ਜੀ ਸਤਿ ਸ਼੍ਰੀ ਅਕਾਲ, ਉਹ ਮੈਂ ਤਿਲਾਂ ਦਾ ਤੇਲ
ਜੀ ਬੋਲੋ ਤੁਸੀਂ ਟੀਵੀ ਵੱਲ ਨਾ ਧਿਆਨ ਦਿਓ ਜੀ ਦਿਲਬਾਗ ਸਿੰਘ ਦੀ ਟੀਵੀ ਦੀ ਆਵਾਜ਼ ਨਾ ਸੁਣੋ ਹਾਂਜੀ ਮੈਂ ਮਾਲਸ਼ ਕਰੀ ਗਿਆ 20 ਦਿਨ ਹੋ ਗਏ ਮੈਨੂੰ ਕਰਦੇ ਨੂੰ ਉਦੋਂ ਬਾਅਦ ਮੇਰਾ ਲੱਕ ਨਾ ਜਿੱਦਾਂ ਆਕੜ ਜਾਂਦਾ ਸਵੇਰ ਨੂੰ ਪਿੱਛੋਂ ਤਾਂ ਮੜਮਣੀਆਂ ਜਿਹੇ ਤਾਂ ਚੀਰਾ ਨਾ ਮੈਨੂੰ ਸ਼ੂ ਕਰੋ ਆ ਤਾਂ ਨੀਂਦ ਵੀ ਤਕਰੀਬਨ ਏਦਾਂ ਹੀ ਹੋ ਗਈ ਅੱਗੇ ਤਾਂ 4 ਘੰਟੇ ਆ ਜਾਂਦੀ ਹੁੰਦੀ ਸੀ ਤਾਂ ਉਹ ਵੀ ਹੁਣ ਏਦਾਂ ਹੀ ਜਿੱਦਾਂ ਦਿਮਾਗ ਖੋਰੀ ਜਿਹਾ ਹੋ ਕੇ ਬਸ ਸਵੇਰ ਨੂੰ ਉੱਠਣਾ ਹੁੰਦਾ ਮਹਾਰਾਜ ਦਾ ਨਾਂ ਲੈਣ ਲਈ ਤਾਂ ਫਿਰ ਉਹ 3 ਵਜੇ ਨਹਾ ਨਹੂ ਕੇ ਮਾੜਾ ਜਿਹਾ ਸਹੀ ਹੁੰਦਾ ਫਿਰ ਲੱਕ ਆਕੜ ਜਾਂਦਾ ਹੈ ਪੈਰ ਮੇਰੇ ਬਹੁਤ ਜ਼ਿਆਦਾ ਜਲਦੇ ਆ ਤਾਂ ਇਸ ਕਰਕੇ ਮੈਂ ਤੁਹਾਡਾ ਉੱਧਰ ਤਾਂ ਪਤਾ ਨਹੀਂ ਲੱਗਾ ਜੇ ਪੰਜਾਬ 'ਚ ਪਤਾ ਲੱਗਦਾ ਤਾਂ ਫਿਰ ਤਾਂ ਮੈਂ ਜ਼ਰੂਰ ਤੁਹਾਨੂੰ ਉੱਥੇ ਮਿਲਦਾ ਅੰਮ੍ਰਿਤਸਰ ਇੱਥੇ ਆ ਕੇ ਮੈਂ ਦੇਖਿਆ ਪ੍ਰੋਗਰਾਮ ਤੁਹਾਡਾ ਭਾਅ ਜੀ ਜੱਗੀ ਹੁਣੇ ਹੁੰਦੇ ਇੱਥੇ ਜਸ 'ਤੇ ਤਦ ਮੈਂ ਤੁਹਾਡੇ ਨਾਲ ਫਿਰ ਮੈਂ ਕੱਲ੍ਹ ਫੋਨ ਲਾਇਆ ਸੀ ਮੇਰਾ ਨੰਬਰ ਲੱਗਦਾ ਨਾ ਸੀ ਕਈ ਚਿਰ ਮੈਂ ਲਾਉਂਦਾ ਰਿਹਾ ਅੱਗੇ ਇਹਦੇ ਬਾਰੇ ਮੈਨੂੰ ਦੱਸੋ ਵੀ ਕਿਹੜੀ ਚੀਜ਼ ਵਰਤਣੀ ਚਾਹੀਦੀ ਆ ਕਿਹੜੀ ਇਹ ਕਰਨਾ ਚਾਹੀਦਾ ਮੇਰੇ ਪੈਰਾਂ ਦੀਆਂ ਤਲੀਆਂ ਵੀ ਨਾ ਮੇਰੇ ਇੱਦਾਂ ਹੋਈ ਸੀ ਡਾਕਟਰ ਜੀ ਮੇਰੇ ਮੈਂ ਡਿੱਪਿਆ 20 ਸਾਲ ਦਾ ਸੀਗਾ ਟੈਂਪੂ ਤੋਂ ਸਾਡਾ ਗ੍ਰਾਂ ਦੇ ਲਾਗੇ ਪਿੰਡ ਤਾਂ ਉਹ ਮੇਰੇ ਸੱਟ ਇੱਦਾਂ ਨਾ ਲੱਗ ਗਈ ਇੱਦਾਂ ਡਿੱਗਿਆ ਤਾਂ ਉਹ ਮੇਰੇ ਸਵੇਰ ਨੂੰ ਉੱਠ ਕੇ ਜਦ ਦੇਖਿਆ ਤਾਂ ਆਕੜ ਗਿਆ ਸਰੀਰ ਡਾਕਟਰ ਸਾਡੇ ਗ੍ਰਾਂ ਹੀ ਸੀਗਾ ਉੱਥੇ ਲੈ ਗਿਆ ਹੁਣ 3-4 ਦਿਨ ਟੀਕੇ ਲਾ ਮੈਂ ਤੁਰ ਪਿਆ ਨਿਆਣਾ ਸੀਗਾ ਉਦੋਂ ਬਾਅਦ ਮੈਨੂੰ ਮਲੂਮ ਨਹੀਂ ਹੋਇਆ ਫਿਰ ਮੈਂ ਥੋੜ੍ਹਾ ਜਿਹਾ 10-15 ਸਾਲਾਂ ਤੋਂ ਜਦ ਮੈਂ ਥੱਕਣਾ ਤਾਂ ਫਿਰ ਮੈਂ ਬਜ਼ੁਰਗ ਮੰਜੇ 'ਤੇ ਬਹਿ ਜਾਣਾ ਖੇਤੀ ਦਾ ਕੰਮ ਸੀ ਮੈਂ ਆਪ ਕਰਦਾ ਸੀ ਜਿੰਨਾ ਵੀ ਤਾਂ ਫਿਰ ਮੈਂ ਤੁਰੇ ਰਹਿਣਾ ਹੁਣ ਜਦ ਇੱਧਰ ਮੈਂ ਆਇਆ ਸਾਲ ਕੁ ਹੋ ਗਿਆ ਤਾਂ ਮੇਰੇ ਲਈ ਬਹੁਤ ਔਖਾ ਹੋ ਗਿਆ ਅਤੇ ਫਿਰ ਮੈਂ ਕਿਹਾ ਵੀ ਮੈਂ ਸਰਜਰੀ ਕਰਾਉਂ ਮੈਂ ਜਾ ਕੇ ਉਹ ਮੇਰੀ ਇੱਕ ਨਾੜ ਇੱਦਾਂ ਗੁੰਝਲ ਗਈ ਉਦੋਂ ਹੀ ਪਹਿਲਾਂ ਜਦ ਸੱਟ ਲੱਗੀ ਨਿਆਣੇ ਹੁੰਦੇ ਤਾਂ ਕਿਸੇ ਤੋਂ ਦਖਾਲ ਦਾ ਗਲਾਸਾ ਨਹੀਂ ਚੱਕਦੇ ਤਾਂ ਉਸ ਤੋਂ ਬਾਅਦ ਮੈਂ ਉਹ ਸਰਜਰੀ ਕਰਾਈ ਆਪਣੇ ਗੋਲ ਦੇ ਜਲੰਧਰ ਉਹ ਮੇਰੀ ਖੱਬੀ ਲੱਤ ਦੇ ਵਿੱਚ ਪੇਨ ਹੁੰਦੀ ਹੁੰਦੀ ਅਤੇ ਇੱਥੇ ਗੁਰਦੁਆਰੇ ਅਰਦਾਸ ਵੀ ਕਰਾਉਣੀ ਤਾਂ ਕਰਨੀ ਤਾਂ ਖੜ੍ਹੇ ਨਹੀਂ ਹੁੰਦਾ ਸੀ ਉਹ ਕਰਾ ਲਈ ਮੈਂ ਠੀਕ ਹੋ ਗਿਆ ਹੁਣ ਉਸ ਤੋਂ ਬਾਅਦ ਮੈਂ ਠੀਕ ਹਾਂ ਉਹ ਮੈਂ 2-3 ਦੀ ਚੈੱਕ ਵੀ ਕਰਵਾਇਆ ਉਹ ਸਹੀ ਆ ਜਿੱਥੇ ਨਾੜ ਦਾ ਉਹ ਹੈ ਨਹੀਂ ਤਾਂ ਹੁਣ ਆ ਨਵਾਂ ਕੰਮ ਪੈਰ ਮੇਰੇ ਬਹੁਤ ਚਿਰਾਂ ਦੇ ਸੜਦੇ ਆ ਜੀ ਸੜਦੇ ਸੀ ਜੀ ਡਾਕਟਰ ਸਾਹਿਬ ਪੁੱਛਣਾ ਚਾਹੁੰਦੇ ਤੁਸੀਂ ਕੁਛ ਉਹਨਾਂ ਨੂੰ ਨਹੀਂ ਮੈਂ ਉਹਨੇ ਦੱਸਦਾ ਜੀ ਇਹਨਾਂ ਸਾਰੀ ਡਿਟੇਲ ਇਹ ਤੁਸੀਂ ਟੀਵੀ ਤੇ ਸੁਣੋ ਜੀ ਜਵਾਬ ਡਾਕਟਰ ਸਾਹਿਬ ਦਾ ਹਾਂ ਜੀ ਡਾਕਟਰ ਸਾਹਿਬ ਬੇਸਿਕਲੀ ਜਿਹੜੀ ਪ੍ਰੋਬਲਮ ਆਪਾਂ ਦੇਖ ਰਹੇ ਆ ਸਰ ਤੁਹਾਡੇ ਕੇਸ 'ਚ ਇਹਦੇ 'ਚ ਨਿਊਰੋਪੈਥੀ ਕਹਿੰਦੇ ਆ ਉਹਨੂੰ ਆਪਾਂ ਨਰਵਸ ਜਿਹੜੀਆਂ ਨੇ ਸਾਡੀਆਂ ਜਦੋਂ ਸਾਡੀ ਨਰਵਸ ਦੇ ਜਿਹੜੇ ਫਾਈਬਰਸ ਨੇ ਉਹ ਹੌਲੀ ਹੌਲੀ ਕਰਕੇ ਜਿਹੜੇ ਟੁੱਟਦੇ ਨੇ ਜਾਂ ਡੈਡ ਹੁੰਦੇ ਨੇ ਉਦੋਂ ਜਿਹੜਾ ਵਾ ਉਹ ਸੜਨ ਦੇ ਫੋਰਮ ਦੇ ਅੰਦਰ ਜਿਹੜਾ ਵਾ ਸਾਨੂੰ ਸੈਂਸੇਸ਼ਨ ਆਉਂਦੀ ਹੈ ਦੇਖੋ ਆਪਾਂ ਜਦੋਂ ਬਚਪਨ 'ਚ ਛੋਟੇ ਵੀ ਹੁੰਦੇ ਹਾਂ ਅਗਰ ਤੁਹਾਡਾ ਪੈਰ ਸੋ ਜੇ ਅਤੇ ਸੌਣ ਤੋਂ ਬਾਅਦ ਉਹਨੂੰ ਜਗਾਇਆ ਜਾਏ ਆਪਾਂ ਹਿਲਾਈਏ ਹਲੂਈਏ ਅਤੇ ਕੁਛ ਦੇਰ ਵਾਸਤੇ ਸਾਨੂੰ ਅਜੀਬ ਜਿਹੀ ਫੀਲਿੰਗ ਆਉਂਦੀ ਹੈ ਬੜੀ ਪੈਰ ਦੇ ਅੰਦਰ ਜਦੋਂ ਇਹੀ ਵੱਡੇ ਹੋ ਕੇ ਸਾਡੀਆਂ ਨਰਵਸ ਡੈਮੇਜ ਹੋਣੀਆਂ ਸ਼ੁਰੂ ਹੋ ਜਾਣ ਉਦੋਂ ਇਹ ਸੜਨਾ ਅਤੇ ਬਹੁਤ ਜ਼ਿਆਦਾ ਪੇਨ ਰਹਿਣਾ ਇਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਇਹਨੂੰ ਨਿਊਰੋਪੈਥੀ ਕਹਿੰਦੇ ਹਾਂ ਆਪਾਂ ਔਰ ਅਕਸਰ ਜਿਹਨਾਂ ਲੋਕਾਂ ਨੇ ਸਰਜਰੀਜ਼ ਕਰਵਾਈਆਂ ਹੁੰਦੀਆਂ ਨੇ ਨਰਵਸ ਨਾਲ ਰਿਲੇਟਡ ਕੋਈ ਵੀ ਕਿਸੇ ਏਜ ਦੇ ਅੰਦਰ ਉਹਨਾਂ ਨੂੰ ਨਿਊਰੋਪੈਥੀ ਜਲਦੀ ਹੋ ਜਾਂਦੀ ਹੈ ਜੀ ਮੈਂ ਬੇਨਤੀ ਕਰਦਾ ਤੁਹਾਨੂੰ ਕਾਲ ਕਰ ਲਓ ਡਾਕਟਰ ਸਾਹਿਬ ਨੂੰ 1-888-624-5925 ਨੰਬਰ ਹੈਗਾ ਟੋਲ ਫਰੀ ਨੰਬਰ ਹੈ ਕੋਈ ਪੈਸਾ ਨਹੀਂ ਲੱਗਣਾ ਅਤੇ ਕਿਉਂਕਿ ਗੱਲ ਤਾਂ ਇੱਥੇ ਲੰਬੀ ਨਹੀਂ ਹੋ ਸਕੀ ਤੁਸੀਂ ਵੈਸੇ ਕਾਫੀ ਲੰਬੀ ਗੱਲ ਲੈ ਗਏ ਡਾਕਟਰ ਸਾਹਿਬ ਇੱਕ ਬ੍ਰੇਕ ਲੈਣੀ ਪੈਣੀ ਹੈ ਬ੍ਰੇਕ ਬਹੁਤ ਪਿੱਛੇ ਰਹਿ ਗਈ ਹੈ ਸਮਾਂ ਤਾਂ ਅਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਅਤੇ ਡਾਕਟਰ ਸਾਹਿਬ ਡਾਕਟਰ ਨਵਦੀਪ ਸ਼ਰਮਾ ਜੀ ਸਾਡੇ ਕੋਲ ਥੋੜ੍ਹਾ ਸਮਾਂ ਹੋਰ ਹੋਏਗਾ ਬ੍ਰੇਕ ਤੋਂ ਬਾਅਦ ਕੋਈ ਵੀ ਤੁਹਾਡੇ ਜ਼ਿਹਨ ਦੇ ਵਿੱਚ ਸਵਾਲ ਹੈਗਾ ਕੋਈ ਸਿਹਤ ਦੇ ਨਾਲ ਸੰਬੰਧਿਤ ਛੋਟਾ ਸਵਾਲ ਸਿਰਫ ਡਾਕਟਰ ਸਾਹਿਬ ਨੂੰ ਪੁੱਛੋ ਲੰਬੀ ਗੱਲ ਕਰਨੀ ਹੈ ਤਾਂ ਉਹਨਾਂ ਨੂੰ ਕਾਲ ਕਰਕੇ ਜਾਓ ਤੁਹਾਨੂੰ ਕਾਲ ਕਰ ਲੈਣਗੇ ਤਾਂ ਉਹਨਾਂ ਦੇ ਆਫਿਸ ਦੇ ਵਿੱਚ ਕਾਲ ਕਰਕੇ ਡਾਕਟਰ ਸਾਹਿਬ ਨੂੰ ਕਾਲ ਕਰ ਸਕਦੇ ਹੋ ਇੱਕ ਬ੍ਰੇਕ ਲੈਂਦੇ ਹਾਂ ਫਿਰ ਹਾਜ਼ਰ ਹੁੰਦੇ ਹਾਂ ਦੇਖਦੇ ਰਹੋ ਜਸ ਪੰਜਾਬੀ ਜੀ ਥੋੜ੍ਹਾ ਜਿਹਾ ਸਮਾਂ ਹੈਗਾ ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦਾ ਫਿਰ ਜੁੜਦੇ ਹਾਂ ਡਾਕਟਰ ਨਵਦੀਪ ਸ਼ਰਮਾ ਜੀ ਅਤੇ ਉਹਨਾਂ ਨੂੰ ਜਾਣਕਾਰੀ ਹੋਰ ਹਾਸਲ ਕਰਦੇ ਹਾਂ ਜੀ ਡਾਕਟਰ ਸਾਹਿਬ ਅਤੇ ਥੋੜ੍ਹਾ ਜਿਹਾ ਸਮਾਂ ਹੈਗਾ ਜੀ ਸੋ ਅਸੀਂ ਫਿਰ ਗੱਲ ਇਸੇ 'ਤੇ ਗੱਲ 'ਤੇ ਕਰਾਂਗੇ ਜਿਹੜੀ ਹੈਪੇਟਾਈਟਸ ਸੀ ਦੀ ਗੱਲ ਕਰਦੇ ਹਾਂ ਅਤੇ ਜੇ ਕਿਸੇ ਨੂੰ ਬਹੁਤ ਜ਼ਿਆਦਾ ਵੱਧ ਜਾਂਦਾ ਇਹ ਤਾਂ ਇਹਦਾ ਆਪਣੇ ਆਯੁਰਵੇਦ ਦੇ ਵਿੱਚ ਕੀ ਇਲਾਜ ਹੈਗਾ ਅਸੀਂ ਇੱਕ ਤਾਂ ਗੱਲ ਕਰਤੀ ਤੁਸੀਂ ਦੱਸਤੇ ਹੋਰ ਪੋੜ ਵੀ ਆਪਾਂ ਜੋ ਕਰਨਾ ਕਰ ਲਓ ਇਹ ਕਰ ਲਈਏ ਕਰ ਲਈਏ ਪਰ ਬਾਹਲੇ ਜਿਹੜੇ ਸਾਡੇ ਪੰਜਾਬੀ ਆ ਉਹ ਬੜਾ ਕਰਕੇ ਨਹੀਂ ਸੂਤ ਨਹੀਂ ਜਾਂ ਟਾਈਮ ਨਹੀਂ ਹੁੰਦਾ ਅਤੇ ਉਹਨਾਂ ਕੋਲ ਸਿੱਧਾ ਸਿੱਧਾ ਜੇ ਤੁਹਾਨੂੰ ਫੋਨ ਕਰਨ ਤਾਂ ਤੁਹਾਡੇ ਕੋਲ ਕੀ ਇਲਾਜ ਦੇਖੋ ਹੈਪੇਟਾਈਟਿਸ ਬੀ ਅਦਰਵਾਈਜ਼ ਵੀ ਇੱਕ ਐਸਾ ਰੋਗ ਹੈ ਜਿਹਦੇ ਅੰਦਰ ਜ਼ਰੂਰੀ ਹੋ ਜਾਂਦਾ ਇੱਕ ਸਪੈਸ਼ਲਾਈਜ਼ਡ ਇਲਾਜ ਆਮ ਤੌਰ 'ਤੇ ਜੋੜਾਂ ਦੇ ਦਰਦ ਹੋ ਗਏ ਜਾਂ ਜਿਸ ਤਰ੍ਹਾਂ ਆਪਾਂ ਹੁਣੇ ਗੱਲ ਕੀਤੀ ਜਿਸ ਤਰ੍ਹਾਂ ਸਾਡੇ ਕੋਲ ਪੁੱਛ ਰਹੇ ਸੀ ਭਾਈ ਸਾਹਿਬ ਕਿ ਜਿਹੜਾ ਪੈਰ ਆ ਜਲਦੇ ਨੇ ਇਹੋ ਜਿਹੀਆਂ ਚੀਜ਼ਾਂ ਬਿਲਕੁਲ ਡੈਫੀਨੇਟਲੀ ਘਰ ਦੇ ਔੜ ਪੋੜ ਨਾਲ ਵੀ ਨੋਰਮਲ ਚੀਜ਼ਾਂ ਨਾਲ ਠੀਕ ਹੋ ਸਕਦੀਆਂ ਲੇਕਿਨ ਹੈਪੇਟਾਈਟਿਸ ਬੀ ਇੱਕ ਬੜਾ ਵੱਡਾ ਰੋਗ ਹੈ ਔਰ ਉਸ ਰੋਗ ਦੇ ਅੰਦਰ ਮੈਂ ਹਮੇਸ਼ਾ ਹੀ ਸੁਜੈਸਟ ਕਰਦਾ ਵਾਂ ਪੇਸ਼ੈਂਟਸ ਨੂੰ ਕਿ ਅਗਰ ਤੁਹਾਨੂੰ ਪਤਾ ਚੱਲਦਾ ਹੈ ਕਿ ਹੈਪੇਟਾਈਟਿਸ ਬੀ ਹੈ ਇੱਕ ਦਿਨ ਵੀ ਡਿਲੇ ਨਹੀਂ ਕਰਨਾ ਨੰਬਰ ਜਿਹੜਾ ਸਾਡਾ ਹੈ
ਤੁਸੀਂ ਆਪਣੀ ਰਿਪੋਰਟਸ ਦੇ ਉੱਪਰ ਫਾਰਵਰਡ ਕਰੋ ਜ਼ਰੂਰੀ ਹੋ ਜਾਂਦਾ ਜੇ ਤਿੰਨ ਲੈਵਲ ਦੇ ਉੱਪਰ ਉਸ ਵਾਇਰਸ ਨਾਲ ਲੜਨਾ ਪਹਿਲਾ ਐਂਟੀਵਾਇਰਲ ਹਰਬਸ ਐਸੀਆਂ ਜੜੀ ਬੂਟੀਆਂ ਜਿਹੜੀਆਂ ਡਾਇਰੈਕਟਲੀ ਵਾਇਰਸ ਤੇ ਅਟੈਕ ਕਰਨ ਦੂਜਾ ਇਮਿਊਨੋਮੋਡੂਲੇਟਰ ਹਰਬ ਜਿਹੜੀਆਂ ਕਿ ਸਾਡੀ ਇਮਿਊਨ ਸਿਸਟਮ ਨੂੰ ਇੰਨਾ ਸਟਰੋਂਗ ਕਰ ਦੇਣ ਉਹ ਵੀ ਵਾਇਰਸ ਨਾਲ ਲੜੇ ਤੇ ਤੀਜਾ ਹੈਬੀਟੈਟ ਡਿਸਟਰਕਸ਼ਨ ਡਰੱਗ ਇਹਦੇ 'ਚ ਮੈਂ ਮੱਛੀ ਦੀ ਐਗਜ਼ਾਮਪਲ ਦੇਣਾ ਹੁੰਦਾ ਕਿ ਅੱਜ ਅਗਰ ਆਪਾਂ ਇੱਕ ਮੱਛਲੀ ਨੂੰ ਮਾਰਨਾ ਹੋਵੇ ਤੇ ਸਾਨੂੰ ਕੋਈ ਜ਼ਹਿਰ ਦੇਣ ਦੀ ਲੋੜ ਨਹੀਂ ਉਹਨੂੰ ਪਾਣੀ 'ਚੋਂ ਕੱਢ ਦਿਉ ਉਹ ਆਪੇ ਮਰ ਜਾਏਗੀ ਇਨ ਦਾ ਸੇਮ ਵੇ ਸਾਡੀ ਬੋਡੀ 'ਚ ਕੋਈ ਵੀ ਬੈਕਟੀਰੀਆ ਕੋਈ ਵੀ ਵਾਇਰਸ ਅਗਰ ਚਲੇ ਜਾਵੇ ਉਹਨੂੰ ਇੱਕ ਪਰਟੀਕੁਲਰ ਸੈੱਟ ਆਫ ਕੰਡੀਸ਼ਨ ਚਾਹੀਦੀਆਂ ਨੇ ਜ਼ਿੰਦਾ ਰਹਿਣ ਵਾਸਤੇ ਅਗਰ ਆਪਾਂ ਕੰਡੀਸ਼ਨ ਖਰਾਬ ਕਰ ਦਈਏ ਉਹ ਆਟੋਮੈਟਿਕਲੀ ਮਰ ਜਾਂਦਾ ਇਹ ਤਿੰਨ ਕੰਸੈਪਟ ਆਪਾਂ ਇਸਤੇਮਾਲ ਕਰਦੇ ਹਾਂ ਹੈਪੇਟਾਈਟਿਸ ਦੇ ਪੇਸ਼ੈਂਟ ਇਸ ਰੋਗ ਤੋਂ ਕੱਢਣ ਵਾਸਤੇ ਇਸੇ ਲਈ ਜ਼ਰੂਰੀ ਹੈ ਕਿ ਅਗਰ ਹੈਪੇਟਾਈਟਿਸ ਹੋਇਆ ਵੈ ਪਤਾ ਚੱਲ ਗਿਆ ਵੈ ਕਿ ਸਰੀਰ 'ਚ ਵਾਇਰਸ ਚਲੇ ਗਿਆ ਆਪਾਂ ਇੰਤਜ਼ਾਰ ਨਹੀਂ ਕਰਨਾ ਕਿ ਸਾਡਾ ਵਾਇਰਲ ਲੋਡ ਵਧੇਗਾ ਜਾਂ ਲੀਵਰ ਡੈਮੇਜ ਕਰੇਗਾ ਤੇ ਫਿਰ ਸੋਚਾਂਗੇ ਜੀ ਐਸੀ ਕੋਈ ਵੀ ਚੀਜ਼ ਜਿਹੜੀ ਹੈ ਆਪਾਂ ਨਹੀਂ ਕਰਨੀ ਹੈ ਆਪਾਂ ਔਨ ਦਾ ਸਪੋਟ ਐਸੀ ਤਰੀਕੇ ਦੇ ਨਾਲ ਉਸ ਵਾਇਰਸ ਨੂੰ ਖਤਮ ਕਰਨ ਵੱਲ ਜੁਟਣਾ अच्छा डॉक्टर साहब अखीर ਦੇ ਵਿੱਚ ਸਾਡੇ ਦਰਸ਼ਕਾਂ ਵਾਸਤੇ ਪੁੱਛਣਾ ਚਾਹੁੰਦਾ ਆਮ ਤੌਰ ਤੇ ਜਿਹੜੇ ਵੀ ਕੋਈ ਹੈਗੇ ਨੇ ਇਸ ਤਰ੍ਹਾਂ ਇਲਾਜ ਆਯੁਰਵੇਦ ਦੀ ਖਾਸ ਤੌਰ ਤੇ ਗੱਲ ਕਰੀਏ ਤਕਰੀਬਨ ਘਰਾਂ ਦੇ ਵਿੱਚੋਂ ਹੀ ਕੰਮ ਕਰ ਰਹੇ ਨੇ ਜਿਹੜੇ ਵੀ ਹੈਗੇ ਨੇ ਦਵਾਈ ਦਿੰਦੇ ਨੇ ਪਰ ਤੁਹਾਡੇ ਬਹੁਤ ਹਸਪੀਟਲ ਕਾਫੀ ਨੇ ਕਿਹੜੀ ਕਿਹੜੀ ਜਗ੍ਹਾ ਹਸਪੀਟਲ ਹੈਗਾ ਅਗਰ ਸਾਡੇ ਦੇ ਇਧਰੋਂ ਕੋਈ ਉਹਨਾਂ ਦੇ ਰਿਸ਼ਤੇਦਾਰ ਦੋਸਤ ਮਿੱਤਰ ਕਿਤੇ ਇੰਡੀਆ ਦੇ ਵਿੱਚ ਜਿਹੜੇ ਹੋਣਗੇ ਹਸਪੀਟਲ ਜਾ ਕੇ ਇਲਾਜ ਕਰਾਉਣਾ ਚਾਹੁੰਗੇ ਕਿਹੜੀ ਕਿਹੜੀ ਜਗ੍ਹਾ ਅਵੇਲੇਬਲ ਹੈ ਜੀ ਇੰਡੀਆ ਦੇ ਅੰਦਰ ਜੀ ਸਾਡੇ ਕੋਲ ਚੰਡੀਗੜ੍ਹ ਅੰਦਰ ਦਿੱਲੀ ਅੰਦਰ ਬੈਂਗਲੌਰ ਅੰਦਰ ਅੰਮ੍ਰਿਤਸਰ ਅੰਦਰ ਅੱਛਾ ਜੀ ਇਸ ਵੇਲੇ ਆਪਾਂ ਅਹਿਮਦਾਬਾਦ ਪੁਣੇ ਬੰਦ ਕੀਤਾ ਹੋਇਆ ਵੈ ਕੋਲਕਾਤਾ ਅੰਦਰ ਵੀ ਸਾਡੇ ਕੋਲ ਐਸ ਲਈ ਅਵੇਲੇਬਲ ਹੈ ਸਾਡਾ ਐਸ ਲਈ ਵੀ ਚੱਲ ਰਿਹਾ ਕੋਲਕਾਤਾ 'ਚ ਅਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਜੀ ਕਿ ਪੇਸ਼ੈਂਟ ਅਗਰ ਬੜਾ ਗੰਭੀਰ ਰੋਗ ਨਾਲ ਵੀ ਪੀੜਿਤ ਹੈ ਤਾਂ ਫਿਰ ਡਾਕਟਰ ਤਾਂ ਉਹ ਹੈ ਨਾ ਕਿ ਜਿਹੜਾ ਉਹਨੂੰ ਸਿਰਫ ਇੰਨੀ ਕੁ ਨਾ ਕਰੇਗੀ ਇਹ ਥੋੜ੍ਹੀਆਂ ਜਿਹੀਆਂ ਨਾਮ ਮਾਤਰ ਦੀ ਚੀਜ਼ਾਂ ਦੇ ਨਾਲ ਉਹਨੂੰ ਕਹਿੰਦੇ ਇਲਾਜ ਕਰ ਲਓ ਜਿਸ ਤਰ੍ਹਾਂ ਉਹਨੇ ਕਿਸੇ ਨੂੰ ਭਾਈ ਸਾਹਿਬ ਜੀ ਨੇ ਪੁੱਛਿਆ ਸੀ ਕਿ ਅਗਰ ਅੱਜ ਕਰੋਨਾ ਵੀ ਹੈ ਤਾਂ ਆਯੁਰਵੇਦ ਕੀ ਕਰ ਸਕਦਾ ਮਤਲਬ ਆਯੁਰਵੇਦ ਚਾਹੇ ਤਾਂ ਆਯੁਰਵੇਦ ਵੀ ਪੇਸ਼ੈਂਟ ਨੂੰ ਐਡਮਿਟ ਕਰਕੇ ਅਤੇ ਉਹਨੂੰ ਅੱਛੀ ਰਿਕਵਰੀ ਦੇ ਸਕਦਾ ਵੈ ਔਰ ਇਸੇ ਤਰੀਕੇ ਨਾਲ ਗੰਭੀਰ ਰੋਗਾਂ ਦੇ ਅੰਦਰ ਵੀ ਕਿਉਂਕਿ ਪੇਸ਼ੈਂਟ ਐਡਮਿਟ ਕਰਨਾ ਜ਼ਰੂਰੀ ਹੋ ਜਾਂਦਾ ਵੈ ਇਸੀ ਕਾਰਨ ਹੈ ਕਿ ਆਪਾਂ ਉਸ ਕੇਸ 'ਚ ਪੇਸ਼ੈਂਟ ਨੂੰ ਆਪਣੇ ਕੋਲ ਦਾਖਲ ਕਰੀਦਾ ਵੈ ਔਰ ਪ੍ਰੋਪਰ ਇਲਾਜ ਕਰੀ ਜੀ ਚਲੋ ਬਹੁਤ ਮਿਹਰਬਾਨੀ ਜੀ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ ਅਤੇ ਜ਼ਰੂਰ ਸਾਡੇ ਦਰਸ਼ਕ ਇਹਦਾ ਲਾਹਾ ਲੈਣਗੇ ਮੈਂ ਦਰਸ਼ਕਾਂ ਨੂੰ ਜਿਹੜੀ ਬੇਨਤੀ ਕਰਦਾ ਹੁੰਦਾ ਕਿ ਇੱਥੇ ਗੱਲ ਥੋੜ੍ਹੀ ਹੋ ਪਾਉਂਦੀ ਹੈ ਅਤੇ ਬਾਅਦ ਦੇ ਵਿੱਚ ਮੈਨੂੰ ਵੀ ਕਈ ਫਿਰ ਫੋਨ ਆਉਂਦੇ ਨੇ ਮੈਂ ਨੰਬਰ ਲੈਣ ਵਾਸਤੇ ਨੰਬਰ ਮੈਂ ਮੇਰੇ ਕੋਲ ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ ਡਾਕਟਰ ਸਾਹਿਬ ਦਾ ਕਿਸੇ ਵੀ ਗੱਲਬਾਤ ਲਈ 1-888-624-5925 ਨੰਬਰ ਸਕਰੀਨ ਦੇ ਉੱਪਰ ਆ ਰਿਹਾ ਟੋਲ ਫਰੀ ਨੰਬਰ ਇਹ ਹੈਗਾ ਦੁਨੀਆ ਦੇ ਕਿਸੇ ਵੀ ਕੋਨੇ 'ਚੋਂ ਤੁਸੀਂ ਕਾਲ ਕਰੋਗੇ ਅਤੇ ਡਾਕਟਰ ਸਾਹਿਬ ਕੋਲ ਪਹੁੰਚ ਜਾਏਗੀ ਕੋਈ ਵੀ ਸਵਾਲ ਤੁਹਾਡਾ ਜਿਹੜਾ ਹੈਗਾ ਉਹਨਾਂ ਨੂੰ ਕਰ ਸਕਦੇ ਹੋ ਅਤੇ ਡਾਕਟਰ ਸਾਹਿਬ ਅਖੀਰ ਦੇ ਵਿੱਚ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਨਾਲ ਨਾਲ ਤੁਸੀਂ ਟਾਈਮ ਕੱਢਦੇ ਹੋ ਅਤੇ ਵੈਸੇ ਸੱਚੀ ਗੱਲ ਤਾਂ ਇਹ ਹੈ ਜੀ ਅਸੀਂ ਸਾਡੇ ਜਿਹੜੇ ਦਰਸ਼ਕ ਨੇ ਉਹ ਵੀ ਤੁਹਾਡੇ ਨਾਲ ਗੱਲ ਕਰ ਸਕਦੇ ਨੇ ਇਹ ਤੁਹਾਡੇ ਨਾਲ ਵੀ ਗੱਲ ਕਰ ਸਕਦੇ ਨੇ ਅਦਰਵਾਈਜ਼ ਜਿਹੜੇ ਕੋਈ ਹੈੱਡ ਹੁੰਦਾ ਕਿਸੇ ਵੀ ਡਿਪਾਰਟਮੈਂਟ ਦਾ ਉਹਨਾਂ ਤੱਕ ਪਹੁੰਚਣਾ ਔਖਾ ਹੁੰਦਾ ਤੁਹਾਡਾ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਡਾਕਟਰ ਨਵਦੀਪ ਸ਼ਰਮਾ ਜੀ ਬਹੁਤ ਵਧੀਆ ਜਿਹੜੇ ਸਾਡੇ ਦਰਸ਼ਕ ਮਿਲੇ ਹੋਣਗੇ ਇੱਥੇ ਅਮਰੀਕਾ ਦੇ ਵਿੱਚ ਵੀ ਆਉਂਦੇ ਰਹਿੰਦੇ ਨੇ ਨਿਊਯਾਰਕ ਇੱਥੇ ਕੈਲੀਫੋਰਨੀਆ ਦੇ ਵਿੱਚ ਵੀ ਆਏ ਸੀ ਇਹਨਾਂ ਦੇ ਲੱਗਦੇ ਰਹਿੰਦੇ ਨੇ ਇੱਥੇ ਜਿਹੜੇ ਪ੍ਰੋਗਰਾਮ ਹੁੰਦੇ ਕਰਦੇ ਰਹਿੰਦੇ ਨੇ ਕਾਫੀ ਅਵੇਅਰ ਕਰਨ ਵਾਸਤੇ ਵੀ ਇਹਨਾਂ ਦੇ ਇੱਥੇ ਜਿਹੜੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਸੋ ਦਰਸ਼ਕ ਜਿਹੜੇ ਜਾਣਦੇ ਨੇ ਉਹ ਵੈਸੇ ਵੀ ਜਾਣਦੇ ਹੋਣਗੇ ਕਿ ਡਾਕਟਰ ਸਾਹਿਬ ਬਹੁਤ ਹਸਮੁੱਖ ਅਤੇ ਬਹੁਤ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ ਅਤੇ ਬਹੁਤ ਵਧੀਆ ਇਲਾਜ ਤਾਂ ਕਰਦੇ ਹੀ ਹੈਗੇ ਆ ਸੋ ਮੈਂ ਬਾਹਲੀ ਗੱਲ ਨਾ ਕਰਾਂ ਮੇਰਾ ਆਪਣਾ ਤਜਰਬਾ ਜਿਹੜਾ ਹੈਗਾ ਮੈਂ ਵੀ ਕਈ ਚੀਜ਼ਾਂ ਦੇ ਬਾਰੇ ਆਪਣੇ ਪਰਿਵਾਰ ਬਾਰੇ ਇਹਨਾਂ ਕੋਲ ਜਿਹੜੀ ਵੀ ਸਲਾਹ ਲਈ ਹੈ ਜਾਂ ਦਵਾਈ ਲਈ ਹੈ ਤਾਂ ਉਹ ਵਾਕਿਆ ਹੀ ਉਹਦਾ ਫਾਇਦਾ ਹੋਇਆ ਤੁਸੀਂ ਵੀ ਡਾਕਟਰ ਸਾਹਿਬ ਦੀ ਤਜਰਬੇ ਦਾ ਡਾਕਟਰ ਸਾਹਿਬ ਦੀ ਪੜ੍ਹਾਈ ਦਾ ਫਾਇਦਾ ਲੈ ਸਕਦੇ ਹੋ ਨੰਬਰ ਜਿਹੜਾ 1-888-624-5925 ਟੋਲ ਫਰੀ ਨੰਬਰ ਆ ਇੱਥੇ ਜਦੋਂ ਮਰਜ਼ੀ ਕਾਲ ਕਰਕੇ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਹੁਣ ਉਮੀਦ ਕਰਦਾ ਜੀ ਅੱਜ ਡਾਕਟਰ ਸਾਹਿਬ ਵਾਲਾ ਪ੍ਰੋਗਰਾਮ ਵੀ ਤੁਹਾਨੂੰ ਵਧੀਆ ਲੱਗਿਆ ਹੋਏਗਾ ਅਤੇ ਪਹਿਲਾਂ ਮੈਂ ਜਿਹੜਾ ਮਾੜਾ ਮੋਟਾ ਕੀਤਾ ਉਹ ਵੀ ਠੀਕ ਲੱਗਿਆ ਹੋਣਾ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਕੋਈ ਪ੍ਰੋਗਰਾਮ ਕਰਨਾ ਕਰਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਇਸ ਤੋਂ ਇਲਾਵਾ ਮੈਂ ਗੱਲ ਕਰਦਾ ਹੁੰਦਾ ਕਿ ਅੱਜ ਕੱਲ੍ਹ ਈਵੈਂਟਸ ਜਿਹੜੀਆਂ ਬਹੁਤ ਸਾਰੀਆਂ ਸ਼ੁਰੂ ਹੋ ਗਈਆਂ ਨੇ ਕੱਲ੍ਹ ਸਾਡਾ ਇੱਧਰ ਫ੍ਰਿਜਨੋ ਏਰੀਆ ਦੇ ਵਿੱਚ ਟੂਰ ਰਹੇਗਾ ਉੱਥੇ ਅਸੀਂ ਕੁਛ ਸ਼ੂਟਿੰਗ ਵਗੈਰਾ ਕਰਨੀਆਂ ਨੇ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਵੀ ਸ਼ੁਰੂ ਹੋ ਰਹੇ ਨੇ ਸਮਾਗਮ ਤੇ ਵੈਸੇ ਵੀ ਈਵੈਂਟਸ ਜਿਹੜੀਆਂ ਕਾਫੀ ਸ਼ੁਰੂ ਹੋ ਗਈਆਂ ਨੇ ਅਮਰੀਕਾ ਦੀ ਅਸੀਂ ਅਗਰ ਗੱਲ ਕਰੀਏ ਜਾਂ ਕੈਲੀਫੋਰਨੀਆ ਦੀ ਗੱਲ ਕਰੀਏ ਕੋਈ ਵੀ ਈਵੈਂਟ ਕਿਤੇ ਵੀ ਕਰਾਉਣੀ ਚਾਹੁੰਦੇ ਹੋ ਈਸਟ ਕੋਸਟ ਦੇ ਵਿੱਚ ਵੈਸਟ ਕੋਸਟ ਦੇ ਵਿੱਚ ਮਿਡ ਵੈਸਟ ਦੇ ਵਿੱਚ ਕਿਤੇ ਵੀ ਕਰਨ ਵਾਸਤੇ ਮੇਰਾ ਸੈੱਲ ਨੰਬਰ ਜਿਹੜਾ ਹੈਗਾ ਉਹ ਵੀ ਤੁਸੀਂ ਨੋਟ ਕਰ ਲਓ ਵੈਸੇ ਤਾਂ ਤੁਹਾਡੇ ਦਿਲਾਂ ਦੇ ਉੱਪਰ ਲਿਖਿਆ ਹੋਇਆ 209-450-3362 ਕਿਤੇ ਵੀ ਸੰਪਰਕ ਕਰ ਸਕਦੇ ਹੋ ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ।